ਚਾਦਰਾ ਦੱਜ ਦੇ ਭੇਜੋ ਘਰ ਉੱਠਦੀ ਬਹਾਲੀ। ਅਗਲੀ ਗੱਲ ਵੀ ਸੁਣੋ, ਪਤਾ ਨੀ ਜ਼ਿੰਦਗੀ ਦੀ ਕਿਹੜੀ ਆਖਰੀ ਮਜਲਿਸ ਹੋਵੇ। ਅਦਾਦਾਰੋ ਮੇਰੀ ਪਾਕ ਸੈਣ, ਬਾਬੇ ਮੁਹੰਮਦ ਦੀ ਸੰਨਤ ਟੁਕੜੇ ਜ਼ਮੀਨ ਤੂੰ ਇਵੇਂ ਚਾਇਲ ਜਿਵੇਂ ਮਾਲੀ ਬਾਗ ਚ ਫੁੱਲ ਚੁਣਦੇ। ਬਿਲਾ ਤਸ਼ਬੀਹ ਸੰਨਤ ਟੁਕੜੇ ਹਾਂ ਨਾ ਲਾ ਕੇ ਮੇਰੀ ਸੈਣ ਘਰ ਆਈ, ਘਰ ਆ ਕੇ ਮਸਨਤ ਤੇ ਤਸ਼ਰੀਫ ਰੱਖੀ। ਜਕੈਲਾ ਦੀ ਵੱਡੀ ਪਰਦਾਦਾਰ ਸੈਣ ਜ਼ੈਨਬ ਦੀ ਦੀਲ ਪਈ, ਭੈਣਾ ਦੁੜੇ ਕਿਆ ਦੀ ਕੋਈ ਜ਼ਈਫਾ ਮੇਰੀ ਮਾਂ ਦੀ ਮਸਨਤ ਤੇ ਬਹਿ ਗਈ ਏ। ਮੇਰੀ ਸੈਣ ਕੋਲ ਆ ਕੇ ਮੋਢਾ ਹਿਲਾ ਕੇ ਸਵਾਲ ਕੀਤਾ, ਸਵਾਲ ਦਰਵਾਜ਼ੇ ਤੇ ਵੱਜ ਕੇ ਸਵਾਲ ਕਰ, ਮੈਂ ਅਲੀ ਦੀ ਧੀਆਂ ਤੇਰਾ ਹਰ ਸਵਾਲ ਪੂਰਾ ਕਰੇ ਸਾਂ। ਰੋਵਣ ਵਾਲਿਓ ਜਿਹੜਾ ਧੀ ਦੇ ਮੂੰਹ ਚ ਸਵਾਲਣ ਦਾ ਨਾਂ ਸੁਣੇ। ਹੁਸੈਨ ਬਾਦਸ਼ਾਹ ਦੀ ਪਾਕ ਅੰਮਾ ਦੇ ਵਾਲ ਖੁੱਲੇ ਨੇ, ਧੀ ਦੇ ਪਾਸੇ ਡੇਕਿਆ ਦੀਏ ਮੈਂ ਨਹੀਂ ਹਰ ਸਵਾਲਣ ਚੰਨ ਬਚੜੀ ਤੇ ਮੈਂ ਡੁਡੇਕ ਡੈਡੀ ਮਾਏ ਹੋ ਦਿੱਤਾ ਇਹੋ ਜਿਹਾ ਅਜਰ ਹੈ ਉਮਤ ਮੈਂ ਘੁੰਮੇ ਵਾਲ ਗੇ ਰੰਗ ਸਾਹਿਬ। ਇਸ ਸੇ ਪਹਿਲੇ ਕਿ ਮੈਂ ਆਪਣੇ ਵਾਜਬੁਲ ਇਹਤਰਾਮ ਕੋ ਦਾਵਤ ਦੂੰ, ਯੇ ਇੱਕ ਦੁਆ ਐਲਾਨ ਸਮਾਤ ਫਰਮਾਏ ਕਿ 3 ਰਬੀਉਲ ਅਵਲ ਇਸੀ ਇਮਾਮ ਬਾਰਗਾਹ ਮੇਂ ਮਜਲਿਸ ਅਜ਼ਾ ਮੁਨੱਕਦ ਹੋ ਰਹੀ ਹੈ, ਜਿਸ ਪੇ ਪੜ੍ਹੇਂਗੇ ਵਾਜਬੁਲ ਇਹਤਰਾਮ ਮਲਕ ਅਲੀ ਅਬਾਸ ਅਲਵੀ ਸਾਹਿਬ, ਹਾਜੀ ਨਾਸਰ ਅਬਾਸ ਨੋਤਕ ਸਾਹਿਬ, ਸੈਯਦ ਇਕਬਾਲ ਹੁਸੈਨ ਬਜਾੜਲਾ, ਜ਼ਾਕਿਰ ਅਲ ਹਬੈਦ ਦਾਊਦ ਅਬਾਸ ਆਉਨ ਸਾਹਿਬ, ਜ਼ਾਕਿਰ ਅਲ ਹਬੈਦ ਸੈਯਦ ਸ਼ਹਿਜ਼ਾਦਾ ਹੁਸੈਨ ਨਕਵੀ ਸਾਹਿਬ। 3 ਰਬੀਉਲ ਅਵਲ ਇਸੀ ਇਮਾਮ ਬਾਰਗਾਹ ਮੇਂ ਯੇ ਮਜਲਿਸ ਅਜ਼ਾ ਮੁਨੱਕਦ ਹੋਗੀ। ਤਮਾਮ ਮੁਮਿਨੀਨ ਸੇ ਇਲਤਮਾਸ ਹੈ ਕਿ ਮਜਲਿਸ ਅਜ਼ਾ ਮੇਂ ਸ਼ਿਰਕਤ ਫਰਮਾਏ ਔਰ ਸਵਾਬ ਦਾਰੈਨ ਹਾਸਲ ਕਰੇ। ਔਰ ਮੈਂ ਦਾਵਤ ਦੂੰਗਾ ਆਪਣੇ ਵਾਜਬੁਲ ਇਹਤਰਾਮ ਬਾਹਰੁਲ ਮਸਾਹਿਬ ਜਨਾਬ ਮਲਕ ਅਲੀ ਅਬਾਸ ਅਲਵੀ ਸਾਹਿਬ। ਫਾਤਿਹਾ। ਬਿਸਮਿਲਲਾਹਿ ਰਹਿਮਾਨ ਰਹੀਮ। ਰਹਿਮਾਨ ਨਾਬਦੋ ਯਾ ਨਸਤਾਈਨ ਅਹਦਨ ਸ਼ਰਾਤ ਅਲਮਸਕਸਤ ਹੁਵੇਰ ਮਾਜ਼ੂਬ ਹਰੀਮ ਰਾਵਾਲੀਨ ਬਿਸਮਿਲਲਾਹ ਲਹੁ ਅੱਲਾ ਸਮਾਨਾ ਲਹੁ ਅੱਲਾ ਸਮਾਨਾ اللهم صل على محمد و آل محمد۔ آواز تے وچ بھائی دے کوئی تھوڑا جا اس دے بن جاتا ہے انکار تھوڑا وچ بھائی دے کوئی تھوڑا جا روک کر دے انکار نہیں ہے مضمون نہیں پڑھ اے مضمون کدی محرم پڑھاں گا تے پھر پتر سن ਮੈਂ ਨਹੀਂ ਪੜ੍ਹਨਾ, ਕਿਸੇ ਹੋਰ ਨੂੰ ਪੜ੍ਹਾ ਲਾ। ਸ਼ਹਿਜ਼ਾਦਾ ਅਲੀ ਅਕਬਰ ਮੁਹਰਮ 'ਚ ਹੀ ਸੋਹਣਾ ਲੱਗਦਾ, ਜ਼ਾਕਿਰ ਪੜ੍ਹਦੇ ਨੇ ਰੋਜ਼ ਆਪਣੀਆਂ ਮਜਲਸਾਂ ਵਾਸਤੇ, ਮੈਂ ਨਹੀਂ ਪੜ੍ਹਦਾ ਹੁੰਦਾ। ਫਾਤਿਹਾ। ਬਿਸਮਿਲਲਾਹਿ ਰਹਿਮਾਨਿ ਰਹੀਮ। ਮੌਲਾ ਇਸ ਫਾਤਿਹ ਦਾ ਸਵਾਬ ਮੌਲਾ ਸੈਯਦਾਦੇ ਦੇ ਰੂਹ ਨੂੰ ਪਹੁੰਚੇ ਮੇਰੇ ਮੌਲਾ, ਜਿਨ੍ਹਾਂ ਸੋਹਣੇ ਸੋਹਣੇ ਜ਼ਾਕਰ ਸੱਦ ਕੇ ਬਾਬਾ ਫਰਿਆਦ ਸ਼ਾਹ ਮੇਰੀ ਉਹਨਾਂ ਦੇ ਪਾਸੇ ਮਿਲਾਉਂਦਾ। ਹਜ਼ਾਰਾਂ ਮਨ ਮਿੱਟੀ ਦੇ ਥੱਲੇ ਜਾ ਸੁੱਤੇ
ਹਰ ਕਿਸੇ ਸਮਝਣਾ, ਲੇਕਿਨ ਇਹ ਜ਼ਿਕਰ ਇਸ ਤਰੀਕੇ ਦੇ ਨਾਲ ਕਰ ਕਰਾ ਕੇ ਜਾਈਂ ਕਿ ਬਾਅਦ ਵੀ ਤੇਰਾ ਨਾਂ ਰਹਿ ਜਾਏ। ਸੱਲੇ ਆਲਾ ਮੁਹੰਮਦ ਵਾਲ ਮੁਹੰਮਦ, ਉਹਨਾਂ ਦੇ ਦਿਨ ਦੇ ਉਜਾਲੇ 'ਚ ਕੀਤੇ ਗੁਨਾਹ ਆਦਲ ਬਾਦਸ਼ਾਹ ਮਾਫ਼ ਫਰਮਾਏ, ਰਾਤ ਦੇ ਅੰਧਾਰੇ 'ਚ ਕੀਤੇ ਗੁਨਾਹ ਮਾਫ਼ ਫਰਮਾਏ। ਇੱਕ ਸਲਵਾਤ ਪੜ੍ਹੋ ਸਾਰੇ। ਫਿਰ ਵੀ ਤਕਲੀਫ ਕਰੋ, ਸਲਵਾਤ ਸਾਰੇ ਪੜ੍ਹੋ। ਮਾਸੂਮ ਦੀ ਆਮਦ ਵਾਸਤੇ ਵੀ ਸਲਵਾਤ ਸਾਰੇ ਮਿਲ ਕੇ ਬਾਵਾਜ਼ ਬੁਲਾ। ਇਸ ਮਜਲਿਸ ਦੀ ਕਬੂਲੀਅਤ ਵਾਸਤੇ ਵੀ ਇੱਕ ਸਲਵਾਤ ਸਾਰੇ ਮਿਲ ਕੇ ਬਾਵਾਜ਼ ਬੁਲਾ। ਜਿਹੜੇ ਮੋਮਨ ਬਿਮਾਰ ਹਨ ਉਹਨਾਂ ਦੀ ਸ਼ਫਾ ਵਾਸਤੇ ਵੀ ਸਲਵਾਤ ਸਾਰੇ ਪੜ੍ਹੋ। ਨਾਰਾਏ ਤਕਬੀਰ, ਨਾਰਾਏ ਤਕਬੀਰ, ਨਾਰਾਏ ਰਿਸਾਲਤ, ਨਾਰਾਏ ਰਿਸਾਲਤ, ਨਾਰਾਏ ਹੈਦਰੀ, ਯਕਜਬਾ ਹੈਦਰੀ। ਇੱਕ ਸਲਵਾਤ ਸਾਰੇ ਪੜ੍ਹੋ। ਲਹਮਾ ਕਾਫਰੀਨ ਵਲ ਮੁਨਾਫਿਕੀਨ ਬੇਸ਼ਮਾਰ। ਅਸਲਾਉਤ ਵਸਲਾਮ ਅਲਾ ਮਨ ਕਨ ਨਬੀਆ ਆਦਮ ਬੁਨ ਮਾਇਵਤੀਨ। ਸਲਵਾਤ ਸਰ سید سگلاؤں و شمس المشرقاؤں و المغرباؤں جد الحسن و الحسین و القاسم محمد وزارب بشائفاؤں و تاؤں و برمہاؤں زربت ولیاں ਪਿਆਓ ਮੇਰ ਖੰਦਕੇ ਅਫਜ਼ਲ ਮੇ ਬਾਓ ਦਤ ਸਕਲਾਂ ਕੌਲਦ ਸ਼ਬਤਾਂ ਅਲਸਨ ਅਲ ਹੁਸੈਨ ਬਾਵਜ ਬੁਲੰਦ ਸਲਵਾ। ਦੁਆ ਹੈ ਖਾਲਿਕ ਮਾਲਿਕ ਤੁਹਾਡਾ ਇਸ ਪਾਕ ਮੁਕਾਮ 'ਤੇ ਟੁਰ ਆਇਆ ਮਨਜ਼ੂਰ ਮਕਬੂਲ ਫਰਮਾ। ਕੈਸੇ ਨਸੀਬ ਹਨ ਉਸ ਬੰਦੇ ਦੇ ਜਿਹੜਾ ਬੰਦਾ ਆਪਣੇ ਲਈ ਵੀ ਆਮੀਨ ਨਹੀਂ ਆਖ ਸਕਦਾ। ਇਮਾਮ ਹੁਸੈਨ ਦੀ ਫੂੜੀ 'ਤੇ ਬੈਠ ਕੇ ਜਿਸ ਬੰਦੇ ਨੇ ਆਪਣੇ ਲਈ ਵੀ ਨਹੀਂ ਮੰਗਣਾ ਅਤੇ ਸ਼ਾਮੀ ਗਿਲਾ ਕਰਨਾ ਸਾਈਆਂ ਨੂੰ ਵੀ ਸਾਨੂੰ ਕੱਖ ਨਹੀਂ ਦਿੰਦੇ, ਕਮੀ ਤਾਂ ਸਾਡੇ ਵਿੱਚ ਹੈ ਨਾ, ਇੱਥੇ ਲੈਣ ਕੇ ਆਇਆ ਬੈਠਾ ਲੰਗਰ ਖਾਣ। ਉਹ ਤਾਂ ਮੁਰਸ਼ਦ ਅਲੀ ਜਿਹੜਾ ਵਾਅਦਾ ਕੀਤਾ ਤੈਨੂੰ ਘਰ ਵੀ ਦੇ ਦੇਗਾ। ਜੇ ਇੱਥੇ ਨੀਤਨੀ ਨਹੀਂ ਹੈ, ਕਿਸੇ 'ਤੇ ਹਿੱਟ ਨਹੀਂ ਹੈ, ਮਜਮੇ 'ਚ ਕੋਈ ਬੰਦਾ ਐਸਾ ਨਹੀਂ ਜਿਹਨੂੰ ਮੈਂ ਨਹੀਂ ਜਾਣਦਾ ਅਤੇ ਜਿਹੜਾ ਮੈਨੂੰ ਨਹੀਂ ਜਾਣਦਾ, ਅਟੈਕ ਨਹੀਂ ਹੋ ਰਿਹਾ ਕਿਸੇ 'ਤੇ, ਕਿਸੇ 'ਤੇ ਹਿੱਟ ਨਹੀਂ ਹੋ ਰਹੀ, ਮੈਂ ਤੈਨੂੰ ਇਸ ਮਜਲਿਸ ਦਾ ਮੁਕਾਮ ਦੱਸ ਰਿਹਾ। ਜੇ ਨਮਾਜ਼ ਦੇ ਨੀਤਣ ਦਾ ਹੀ ਪਤਾ ਨਹੀਂ ਤਾਂ ਫਿਰ ਫਾਇਦਾ ਕੋਈ ਨਹੀਂ। ਕੋਈ ਇਬਾਦਤ ਮੈਨੂੰ ਐਸੀ ਦੱਸ ਖਾਂ ਜਿਹਦੇ ਸਦਕੇ 'ਚ ਪਾਰ ਲੰਘੇਗਾ,
ਤੇ ਦਾਅਵੇ ਨਾਲ ਆਖਿਆ ਜੀ ਮੇਰੀ ਕਬੂਲ ਹੋ ਗਈ। ਮੇਰੀ ਆ ਰਹੀ ਆਵਾਜ਼ ਜਨਾਬ ਤੱਕ? ਨਮਾਜ਼ਾਂ ਤੇ ਕੋਈ ਨਹੀਂ ਮੁੱਕਣੀ, ਕਬੂਲ ਕਰ ਲੈ ਤਾਂ ਉਹਦੀ ਮਿਹਰਬਾਨੀ ਹੈ, ਨਾ ਕਰੇ ਤਾਂ ਜ਼ੋਰ ਕੋਈ ਨਹੀਂ। ਜਿਹਦੇ ਵਿੱਚ 36 ਖਿਆਲ ਹੀ ਆ ਜਾਂਦੇ ਨੇ, ਕੱਲ੍ਹ 4 ਵਜੇ ਮੈਂ ਉਹਦਾ ਬੇੜਾ ਗਰਕ ਕਰਾਂਗਾ। ਸ਼ਾਹ ਜੀ ਉਹ ਕਬੂਲ ਕਰ ਲੈ ਤਾਂ ਉਹਦੀ ਮਿਹਰਬਾਨੀ ਹੈ ਨਾ। ਜਿਹਦੇ ਵਿੱਚ 18 ਖਿਆਲ ਹੀ ਆ ਜਾਂਦੇ ਨੇ। ਜੁੱਤੀ ਅੱਜ ਪਿੱਛੇ ਲਾਈ ਸੀ, ਮੌਲਵੀ ਲੰਬਾ ਹੋਇਆ ਖਲੋਤਾ, ਕੋਈ ਲੈ ਗਿਆ ਹੋਵੇਗਾ, ਇੱਧਰ ਨਹੀਂ ਆਉਂਦੇ। ਉਹ ਕਬੂਲ ਕਰ ਲਏ ਤਾਂ ਉਹਦੀ ਮਿਹਰਬਾਨੀ ਹੈ। ਇਹ ਇਬਾਦਤ, ਇੱਕ ਇਬਾਦਤ ਫਕਤ, ਡੈਂਕੇ ਦੀ ਚੋਟ 'ਤੇ ਅਲਵੀ ਗੱਲ ਪਿਆ ਕਰਦਾ, ਅਲਮੇ ਅੱਬਾਸ ਦੇ ਪਾਸੇ ਹੱਥ ਵਧਾ ਕੇ ਗੱਲ ਪਿਆ ਕਰਨਾ, ਇੱਕ ਇਬਾਦਤ ਇਹ ਹੀ ਜਾਂ ਹਾਏ ਹੁਸੈਨ ਹੀ ਜਿਹਦੇ ਸਦਕੇ 'ਚ ਪਾਰ ਲੰਘਣਾ। ਅੱਲਾ ਤੇਰੀ ਜ਼ਿੰਦਗੀ ਕਰੇ, ਸਿਰ ਨਹੀਂ ਜ਼ੁਬਾਨ ਹਲਾਣਾ ਮੇਰੇ ਨਾਲ ਖਲੋ ਕੇ। ਇੱਕ ਇਬਾਦਤ ਬੰਦਾ ਬਾਂਹ ਤੇ ਖੜੀ ਕਰੇ, ਮੈਂ ਮੁਤਕੀ ਹਾਂ। ਹਲੋ, ਬੰਦਾ ਬਾਂਹ ਤੇ ਖੜੀ ਕਰੇ, ਮੈਂ ਤਾਂ ਸਮਝਿਆ ਪੀਰ ਫਰਿਆਦ ਹੁਸੈਨ ਸ਼ਾਹ ਦੇ ਬਾਅਦ ਪਾਣੀ ਖਤਮ, ਨਹੀਂ ਵਧੀ। ਆ ਸੱਯਦ ਫੋਨ ਕਰਦੇ ਨੇ ਤੇ ਚਾਚਾ ਕਰਕੇ ਸੱਦਦੇ ਨੇ, ਮੌਲਾ ਉਸਦੀ ਜ਼ਿੰਦਗੀ ਕਰੇ, ਮੇਰਾ ਬੜਾ ਪਿਆਰ ਹੈ ਉਸ ਨਾਲ। ਇਹ ਇੱਕ ਇਬਾਦਤ ਹੈ, ਕਿਸੇ 'ਤੇ ਹਿੱਟ ਨਹੀਂ ਕਰ ਰਿਹਾ, ਕਿਸੇ 'ਤੇ ਕੋਈ ਬਿਲਕੁਲ ਨਿਸ਼ਾਨਾ ਨਹੀਂ ਕਿਸੇ ਨੂੰ। ਮੈਂਬਰੇ ਰਸੂਲ ਹੈ, ਮੈਂਬਰੇ ਰਸੂਲ 'ਤੇ ਜੁਗਤਾ ਨਹੀਂ, ਕੁਛ ਦਈਦਾ ਹੁੰਦਾ ਹੈ। ਇੱਕ ਇਬਾਦਤ ਫਕਤ, ਇੱਕ ਇਬਾਦਤ ਜਿਹਦੇ ਸਦਕੇ 'ਚ ਸਾਈਆਂ ਆਖਣਾ ਜਾ ਲੰਘ ਜਾ, ਤੇ ਜਿਹਦੇ ਸਦਕੇ 'ਚ ਲੰਘਣਾ ਹੀ, ਦੂਜਾ ਤੇਰੇ ਦਾਮਨ 'ਚ ਹੈ ਹੀ ਕੁਛ ਨਹੀਂ, ਆਕੜਨਾ ਕਿਹੜੀ ਗੱਲ ਤੋਂ ਪਿਆ ਕਿ ਉਹਨੇ ਵੇਖਣਾ ਇਹਦੇ 5 ਮਰੱਬੇ ਸਨ, ਉਹਨੇ ਵੇਖਣਾ ਹੈ 10 ਬੰਦੇ ਨਾਲ ਰੈਫਲਾਂ ਵਾਲੇ ਫਿਰਦੇ ਸਨ। ਉਹ ਆਦਲ ਆਦਲ ਤੂੰ ਬੋਲ 'ਚ ਲੱਗਾ ਫਿਰਨਾ ਪਿਆ, ਤੈਨੂੰ ਪਤਾ ਹੀ ਕੋਈ ਨਹੀਂ, ਤੂੰ ਜਾਣਦਾ ਹੀ ਕੋਈ ਨਹੀਂ, ਤੂੰ ਸਾਰਾ ਜਹਾਨ ਨਾਲ ਲੈ ਕੇ ਬੰਬ ਬੰਨ ਲੈ ਅਤੇ ਆਪਣੇ ਆਪ ਨੂੰ ਬਚਾਉਂਦਾ ਫਿਰੇ, ਸਾਰੇ ਜਹਾਨ ਦੇ ਵਿੱਚੋਂ ਮੈਂ 1 ਸੈਕਿੰਡ 'ਚ ਤੈਨੂੰ ਚੁੱਕ ਲਾਂ, ਕਿਸੇ ਨੂੰ ਪਤਾ ਹੀ ਨਾ ਲੱਗੇ। ਬਾਤ ਤੇਰੀ ਹੈ ਨਾ, ਇਹਦੇ ਸਦਕੇ 'ਚ ਲੰਘਣਾ ਬਾਈਆਂ, ਉਹ ਉਹਨੂੰ ਕੋਈ ਸਕੂਨ ਨਾਲ ਕਰਿਆ ਕਰ। ਇਮਾਮ ਹੁਸੈਨ ਦੀ ਸਫੇ ਮਾਤਮ 'ਤੇ ਆਵੇਂ, ਇਹ ਨਾ ਕਦੀ ਵੇਖੀ ਫਲਾਨੇ ਵਿਛਾਈਏ ਅਤੇ ਅਸੀਂ ਬਹਿ ਕੇ ਵਿੱਚ ਟਿਚਕਰਾਂ ਕਰੀਏ, ਉਹਦੀ ਮਜਲਸ ਖਰਾਬ ਕਰ ਦਈਏ, ਫਲਾਨੇ ਵਿਛਾਈਏ ਅਤੇ 6 ਜ਼ਾਕਰਾਂ ਨੂੰ ਫੋਨ ਕਰ ਦਈਏ, ਨਾ ਵੀ ਹਾਏ ਇਹ ਬੋਲਣਾ ਹੀ ਉਹਨੇ ਜਿਹਦਾ ਅੰਦਰ ਸਾਫ਼ ਹੈ, ਜਿਹਦੇ ਅੰਦਰ ਫਤੂਰ ਹੈ ਉਹਨੇ ਤਾਂ ਬੋਲਣਾ ਹੀ ਨਹੀਂ। ਤੂੰ 7 ਰੋਕੇਗਾ, ਉਹਦੀ ਸਿਹਤ 'ਤੇ ਕੋਈ ਫਰਕ ਨਹੀਂ। ਤੂੰ ਇਮਾਮ ਹੁਸੈਨ ਬਾਦਸ਼ਾਹ ਦੇ ਮਿਸ਼ਨ 'ਚ ਬਦਮਾਸ਼ੀ ਕਰਦਾ ਪਿਆ, ਹੁਸੈਨ ਵਾਲਾ ਨਹੀਂ। ਕਤਨ ਹੁਸੈਨ ਵਾਲਾ ਨਹੀਂ ਆਈ। ਅੱਜ ਦਾਖਰੀ ਦਾ ਅੱਜ ਕੀ ਪੀਰੀਅਡ ਬਣ ਗਿਆ, ਦਾਖਰੀ ਦਾ ਤਾਂ ਬੱਲੇ ਬੱਲੇ ਅੱਜ ਰੰਗ ਹੀ ਹੋਰ ਹੋ ਗਏ, ਮਰ ਗਏ ਮਿਹਨਤ ਕਰ ਕਰਕੇ, ਮਰ ਗਏ ਮਜ਼ਮੂਨ ਯਾਦ ਕਰ ਕਰਕੇ, ਮਰ ਗਏ 17 ਇਕੱਠੀਆਂ ਕਰਦੇ। ਅੱਜ ਕਿਹੜੀ ਬਾਤ ਰਹਿ ਗਈ ਜ਼ਾਕਰੀ ਦੀ? ਜ਼ਾਕਰ ਸਾਹਿਬ ਆਉਂਦੇ ਨੇ 34 ਇੱਧਰੋਂ ਆ ਜਾਂਦੇ ਨੇ, ਨਾਰੇ ਮਰਾ ਤੇ ਰੌਲਾ ਪਾ ਤੇ ਹਾਲ ਹੀ ਹੋਏ ਤੇ ਉਹ ਪੈ ਜਾਂਦੇ ਨੇ।
ਤੇ ਤੁਸੀਂ ਕਿਹਾ ਬੱਲੇ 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 ਬਈ ਓਏ ਹੋਏ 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 ਭੁੱਲੇ ਰਹੇ ਹੋ ਸਾਰੀ ਜ਼ਿੰਦਗੀ ਕੋਈ ਏਡਾ ਵੱਡਾ ਜ਼ਾਕਿਰ ਵੇਖਿਆ ਹੀ ਨਹੀਂ 70 ਬੰਦੇ ਆਪਣੇ ਨਾਲ ਹੀ ਲੈ ਗਿਆ ਬੱਸ ਭਰੀ ਸੂ ਤੇ ਉਹ ਨਾਲ ਹੀ ਚਲੀ ਗਈ ਜਿੱਧਰ ਉਹ ਜ਼ਾਕਿਰ ਆਇਆ ਉੱਧਰ ਉਹ ਬੱਸ ਚਲੀ ਗਈ ਜਾਂ ਇਮਾਨ ਛੱਡਦੇ ਇੱਥੇ ਮਾਸੂਮ ਨਹੀਂ ਆਉਂਦੇ ਕਰ ਜੋ ਕਰਨਾ ਹੀ ਮੈਂ ਤੈਨੂੰ ਪਹਿਲੇ ਆਖਿਆ ਬੋਲਣਾ ਉਹਨਾਂ ਹੀ ਹੈ ਜਿਹਦਾ ਅੰਦਰ ਸਾਫ ਹੈ ਜਾਂ ਇਮਾਨ ਛੱਡ ਜੋ ਸਾਈਂ ਨਹੀਂ ਆਉਂਦੇ ਕਰ ਜੋ ਕਰਨਾ ਤੇ ਜੇ ਇਮਾਨ ਰੱਖਣਾ ਸਾਈਂ ਆਉਂਦੇ ਨੇ ਫਿਰ ਬੰਦੇ ਦਾ ਪੁੱਤਰ ਬਣ ਕੇ ਤੇ ਕੋੜਾ ਨਾ ਹੋ ਜਾਏ ਜਿਹਨਾਂ ਇੱਜ਼ਤ ਦਿੱਤੀ ਉਹ ਲੈ ਵੀ ਸਕਦੇ ਨੇ ਇੱਕ ਪਾਸੇ ਰੱਟ ਲਾ ਲਈ ਹੈ ਰਿਜ਼ਕ ਮੌਲਾ ਅਲੀ ਦੇ ਹੱਥ ਵਿੱਚੋਂ ਤਕਸੀਮ ਹੁੰਦੀ ਦੂਸਰੇ ਪਾਸੇ ਖਲੋਂਦਾ ਹੀ ਨਹੀਂ ਪਿਆ ਇਹ ਚਾਰ ਦਾਵਤਾਂ ਲਈ ਕਰਦੇ ਪਏ ਹੋਰ ਕੀ ਕਰਦੇ ਪਏ ਕਿ ਬਲਾ ਫਿਰ ਰੌਲਾ ਕਾਹਦੇ ਲਈ ਹੈ 6 ਦਾਵਤਾਂ ਹੋਰ ਮਿਲ ਜਾਣਗੀਆਂ ਰਿਜ਼ਕ ਪਿੱਛੇ ਤੇ ਫਿਰ ਮੁਰਸ਼ਦ ਅਲੀ ਨੂੰ ਤਾਂ ਤੂੰ ਮੰਨਿਆ ਹੀ ਨਹੀਂ ਜਾਂ ਮੌਲਾ ਦਾ ਫਰਮਾਨ ਗਲਤ ਕਰ ਮੁਰਸ਼ਦ ਫਰਮਾਉਂਦੇ ਨੇ ਰਿਜ਼ਕ ਦੇ ਮੇਰੇ ਮੰਨਣ ਵਾਲਾ ਤਾਂ ਪਿੱਛੇ ਨਾ ਦੌੜ ਜਦੋਂ ਤੂੰ ਰਿਜ਼ਕ ਪਿੱਛੇ ਨਹੀਂ ਦੌੜਨਾ ਰਿਜ਼ਕ ਨੇ ਤੇਰੇ ਪਿੱਛੇ ਦੌੜਨਾ ਆਦਿ ਫਰਮਾਉਂਦੇ ਰਿਜ਼ਕ ਤੇਰੇ ਪਿੱਛੇ ਦੌੜੇਗਾ ਜਿਹੜੇ ਤੂੰ ਦੌੜੇਗਾ ਫਿਰ ਰਿਜ਼ਕ ਅੱਗੇ ਦੌੜੇਗਾ ਅਟੈਕ ਨਹੀਂ ਕਿਸੇ ਤੇ ਹਿੱਟ ਨਹੀਂ ਕਿਸੇ ਤੇ 4 ਸੱਦ ਲਓ ਕੋਸ਼ਿਸ਼ ਕਰਿਆ ਕਰੋ ਕੋਈ ਐਸੇ ਸੱਦ ਲਓ ਜ਼ਾਕਰਾਂ ਨਾਲ ਵੈਰ ਅਲਵੀ ਨੂੰ ਨਹੀਂ ਇਸ ਬਦਮਾਸ਼ੀ ਨਾਲ ਵੈਰ ਹੈ ਇਹ ਜਿਹੜੀ ਹੁੰਦੀ ਪਈ ਹੈ ਜਿਹੜੀ ਤੁਹਾਡੀ ਇਬਾਦਤ ਖਰਾਬ ਕਰਕੇ 2 ਮਿੰਟ 'ਚ ਟੁਰ ਜਾਂਦੇ ਸਾਡੀ ਕੀ ਗੱਲ ਕਰਨਾ ਸੀ ਤਾਂ 500 ਤੋਂ ਲੜ ਪੈਣਾ ਕਿਉਂ ਜੀ 500 ਇਹਨੂੰ ਨਹੀਂ ਦਿੱਤਾ ਅਗਲੇ ਸਾਲ ਅਸੀਂ ਆਉਣਾ ਹੀ ਨਹੀਂ ਸਾਡੀ ਕੀ ਗੱਲ ਕਰਨਾ ਪਈ ਕੋਸ਼ਿਸ਼ ਕਰ ਹੁਸੈਨ ਦਾ ਵਾਸਤਾ ਹੀ ਹੈ ਮੈਨੂੰ ਕੁੱਤੇ ਨਹੀਂ ਵੱਡਿਆ ਜੋ ਮੈਂ ਹਰ ਮਜਲਸ 'ਚ ਆਖਦਾ ਪਿਆ ਨਾ ਇਹ ਡਿਊਟੀ ਹੈ ਮੇਰੀ ਇਮਾਮੇ ਜ਼ਮਾਨਾ ਦੇ ਪਾਸਿਓਂ ਤੂੰ ਮਨ ਭਾਵੇਂ ਨਾ ਮਨ ਬਾਦਸ਼ਾਹ ਦੇ ਪਾਸੋਂ ਮੇਰੀ ਡਿਊਟੀ ਹੈ ਆਪਣੇ ਆਪ ਨੂੰ ਬਦਲ ਹੈ ਇਬਾਦਤ ਇੰਜ ਕਰ ਲਿਆ ਕਰ ਸਾਈਂ ਕਬੂਲ ਕਰ ਲੈ ਫਿਰ ਕਹਾਣੀ ਇਤਨੀ ਸੋਹਣੀ ਬਣ ਜਾਏਗੀ ਇਤਨੀ ਸੋਹਣੀ ਬਣ ਜਾਏ ਫੂਕ ਮਾਰੇ ਸੁਭਾਅ ਕਿਵੇਂ ਨਾ ਹੋਵੇ ਇਹਨੂੰ ਖਲਾਰ ਤੇ ਸਹੀ ਨਾ ਇਹ ਕਿਹਦੀ ਸਫ਼ੇ ਮਤਨ ਤੇ ਆਇਆ ਬੈਠਾ ਮਾਮੂਲੀ ਸਮਝਿਆ ਜੀ ਚੁੱਪ ਬੈਠਾ ਰਹੀ ਬੇਸ਼ੱਕ ਮੈਂ ਅੱਜ ਆਇਆ ਇੱਥੇ ਮੈਂ ਇੱਥੇ ਬੰਦੇ ਚੁਕਾਏ ਨੇ ਇਸ ਬਾਰਗਾਹ ਦੇ ਵਿੱਚ ਕੋਈ ਹਸਰਤ ਨਹੀਂ ਮੈਨੂੰ ਰਹਿ ਗਈ ਇੱਥੇ ਮੈਂ ਜ਼ਾਕਰ ਬਣ ਕੇ ਮੇਰੇ ਤੇ ਲਾਹਨਤ ਹੈ ਮੈਂ ਘਰ ਸਮਝ ਕੇ ਆਉਣਾ ਬੜਾ ਦੂਰ ਹੈ ਕਿਤਨਾ ਲੱਗਾ ਰਹੇ 11 ਵਜੇ ਪੜ੍ਹਨਾ ਉਹਨਾਂ ਆਖਿਆ ਜੀ ਤੁਹਾਡਾ ਘਰ 2 ਵਜੇ ਤੋਂ ਬਾਅਦ ਆਓ ਮੈਂ ਫੋਨ ਬੰਦ ਕਰ ਦਿੱਤਾ ਅੱਛਾ 2 ਵਜੇ ਤੋਂ ਬਾਅਦ ਆ ਜਾ ਕੋ ਵਾਸਤਾ ਇਸ ਵਿਹੜੇ ਦੇ ਨਾਲ ਭਾਈਆ ਹੁਸੈਨ ਦਾ ਵਾਸਤਾ ਹੀ ਕੁਛ ਲੈ ਕੇ ਟੁਰਿਆ ਕਰ ਆ ਪਤਾ ਨਹੀਂ ਕਿੱਥੇ ਫੂਕ ਨਿਕਲ ਜਾਣੀ ਪਿਛਲਿਆਂ ਤਾਂ ਕੀ ਉਮੀਦ ਰੱਖਣਾ ਹੈ ਫਾਤਿਹਾ ਕੋਈ ਪੜ੍ਹਾਵੇ ਨਾ ਪੜ੍ਹਾਵੇ ਉਹਨਾਂ ਦੀ ਮਰਜ਼ੀ ਹੈ ਆਪ ਤਾਂ ਕੋਈ ਤਿਆਰ ਕਰਕੇ ਸੌਦਾ ਪਿਛਲਿਆਂ ਤਾਂ ਕੀ ਉਮੀਦ ਹੈ ਮਿਹਰਬਾਨੀ ਹੈ ਜੇ ਕੋਈ ਪੜ੍ਹਾ ਦੇ ਤਾਂ ਨਾ ਪੜ੍ਹਾਵੇ ਤਾਂ ਅਸੀਂ ਕੋਈ ਡਾਂਗ ਲੈ ਕੇ ਕਬਰ 'ਚੋਂ ਆ ਜਾਣਾ ਵੀ ਤੂੰ ਸਾਡੀ ਫਾਤਿਹਾ ਨਹੀਂ ਪੜ੍ਹਾਈ ਅਸੀਂ 10 ਮੁਰੱਬੇ ਤੇਰੇ ਲਈ ਛੱਡੇ ਕੋਸ਼ਿਸ਼ ਕਰੀ 2 ਪੜਾ ਲਈ 4 ਪੜਾ ਲਈ 3 ਪੜਾ ਲਈ ਕਿਸੇ ਇਮਾਮ ਨੇ ਨਹੀਂ ਲਿਖਿਆ 100 ਪੜਾ ਲੇਕਿਨ ਪੜਾ ਐਸੇ ਲਈ ਜੇ ਇਮਾਮ ਆਣ ਕੇ ਬਹਿ ਜਾਣ ਫਿਰ ਸਾਈਂ ਮੁਕਾ ਕੇ ਤੈਨੂੰ ਦੁਆ ਕਰਕੇ ਜਾਣ ਵਿੱਚੋਂ ਉੱਠ ਕੇ ਨਾ ਸਾਈਂ ਚਲੇ ਜਾਣ ਸ਼ਾਇਦ ਕਿ ਕਿਸੇ ਦਿਲ ਮੇ ਉਤਰ ਜਾਏ ਮੇਰੀ ਬਾਤ ਇਹ ਫੋੜੀ ਵੇਖ ਕੇ ਨਾ ਦੀਏ ਕਿਹੜਾ ਵੱਡਾ ਬਾਦਸ਼ਾਹ ਹੁਸੈਨ ਹੈ ਪੜ੍ਹਨਾ ਕੁਛ ਹੋਰ ਯਾਰ 2 ਗੱਲਾਂ ਮੈਂ ਤੈਨੂੰ ਦੱਸਾਂ ਕਿੱਡਾ ਕੁ ਵੱਡਾ ਬਾਦਸ਼ਾਹ ਹੁਸੈਨ ਹੈ ਅੱਜ ਇਹਦੀ ਸਫ਼ੇ ਮਾਤਮ 'ਤੇ ਆਇਆ ਬੈਠਾ ਜ਼ਹਿਨ ਦੀਆਂ ਸਾਰੀਆਂ ਖਿੜਕੀਆਂ ਖੋਲੀ ਇੱਕ ਲਫ਼ਜ਼ 'ਚ ਦੱਸਣਾ ਇਹਦਾ ਬਾਬਾ ਕਿਤਨਾ ਕੁ ਬੜਾ ਬਾਦਸ਼ਾਹ ਬਜ਼ੁਰਗ ਜਾਣਦੇ ਨੇ ਜਿਹੜੇ ਬੱਚੇ ਬੈਠੇ ਤਾਂ ਕਿ ਇਹਨਾਂ ਨੂੰ ਸਮਝ ਆ ਜਾਏ ਫਿਰ ਇੱਕ ਲਫ਼ਜ਼ 'ਚ ਦੱਸਣਾ ਇਹਨਾਂ ਦੀ ਅੰਮਾ ਕਿਤਨੀ ਬੜੀ ਬਾਦਸ਼ਾਹ ਫਿਰ ਇੱਕ ਲਫ਼ਜ਼ 'ਚ ਦੱਸਣਾ ਇਹਦਾ ਵਿਰਾਹ ਕਿਤਨਾ ਬੜਾ ਬਾਦਸ਼ਾਹ
پھر تین پتا لگے گا حسین بادشاہ جی صفے ماتم تے آیا بیٹھا ہے کیڈا کا وڈا بادشاہ ہے جڑی زبان نہ بولی دکھ لے کے تیری نگری چ ٹر سا. حسین اتنا کا بڑا بادشاہ ہے, اتنا کا بڑا بادشاہ ہے, اتنا کا بڑا بادشاہ ہے. اچھا اس دا بابا کتنا بڑا بادشاہ ہے؟ یہ بابا اتنا بڑا بادشاہ ہے جس دے مشورے تے خدا نے ساری کائنات بنا چڑی. تیرے سپیکر دا اج لطف نہیں آ رہا, آواز سانساں دے رہی ہیں. کیسا بادشاہ ہے؟ بس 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 بس, کیسا شہنشاہ حسین ہے؟ آواز آ رہی نا میری؟ یہ بابا کیسا بادشاہ جس دے مشورے تے میرا سردار خدا ساری کائنات بنائی. اوئے ہوئے ہوئے ہوئے, کچھ بندے پریشان ہو گئے. معصوم تے سوال کیتا گیا مولا آپ کب سے ہیں؟ آپ کب سے ہیں بھائی؟ غوث امام فرمایا جب کب نہ تھا ہم تھے. مولا جب کب نہ تھا آپ تھے. معصوم فرمایا جب آدم کا کہیں نام نہ تھا ہم تھے. مولا آپ تھے, معصوم فرمایا پریشان ہو گئے. تے اگلی گل سن, جب کب نہ ہوگا تب بھی ہم ہی ہوں گے. آئے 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 آئے, جڑا بندہ ہوں بیٹھا ہی ہے جے پہ بوری نو پٹھے چار بجے پاؤنے کتنا بڑا بادشاہ ہے. ایک شخص نے جانور میں امیر تے سوال کیتا نا, اس کا مولا عیسیٰ نبی نے بہت بڑا معجزہ ملے. معصوم فرمایا ملے نبیوں نے معجزے ملے, اندے وچ کوئی شک نہیں ملے. اس آخر نہیں جی ایسا معجزہ ملے کسی نے؟ سرکار فرمایا بڑے بڑے معجزے نبیوں نے ملے. اس آخر نہیں جی عیسیٰ نبی جی معجزہ. سرکار فرمایا اچھا تینوں کو اندروں تکلیف ہے جیڑی تیری دور نہیں پہ ہوندی. ہاں کیڈا کا وڈا معجزہ عیسیٰ نبی دا؟ اس آخر جی اپنے ہاتھ نال مٹی گو کے عیسیٰ نبی پرندہ بنے دا, اپنے ہاتھ نال گو کے پرندہ بنے دا, اس پرندے نو ہاتھ تے رکھ دا, تے رکھ کے ہاتھ تے پھر پھوک مار دا, وہ مٹی دا پرندہ پرندہ بن کے اڑ جانا. سرکار فرمایا بڑا معجزہ ہے. گل تے پہلی تے رہ گیا. اس آخر جی کیڑی؟ سرکار فرمایا عیسیٰ مٹی گووے پرندہ بنتا ہے, علی گووے آدم بنتا ہے. جوانیاں ہن بولے ہیں, ہن گوانڈیاں نو نہ پوچھ کے بولنا کہ نہیں بولنا. آدم گو, عیسیٰ گووے پرندہ, علی گووے آدم. فرمایا رٹ لائی ہوئی ہے عیسیٰ پھوک مارتا ہا تو مٹی دا پرندہ پرندہ بن کے بسم اللہ اڑ ویندا ہا. سرکار فرمایا غور نال سن, غور نال سن. سائیں فرمایا اگر تن توجہ دا طالباں آدی فرمیندن, اگر آنکھیں اگر تُو آنکھیں عیسیٰ جتھے بھی ہے یہ ہونے ہی بلاؤں دا ہے. ایمان والا بولے, جدا ایمان ٹھیک نہیں ہونا بولے. وہ بہ کے سوچے انج کر سکتے نے کہ نہیں کر سکتے. ایمان والا بولے
چلو ٹھیک ہے جی وانڈ لینا جی بسم اللہ کرا اللہ ہاں جی فرمایا جتھے عیسیٰ جتھے بھی ہے میں آکھنا میں علی آرڈر دینا ہن عیسیٰ میرے سامنے مرشد علی فرمیندن نبیاں دے معجزے دا راز میں علی ہاں ہائے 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 وہ یہودی دا واقعہ یاد نہیں وہ یہودی دا ہے خیبر دے وچوں نے نبیاں دے سردار ناد علی پڑھیا وہ یہودی آدھا میں پچھوں یاد کر لیا وعدہ جو 40ویں دن دا یہودی آدھا میں پیچھے پیچھے آپ آج آخری دینے آج کچھ کرے گا آدھا نبی نے جو کیتا میں یاد کر لیا آدھا پھر اینا کا کم آ گیا وہ ناد علی میرے مینو جتھے مشکل آ جائے ناد علی پڑھا میری مشکل آسان یہودی پہ آخد یہودی اج گھر چی سنا لگیا پی ہاں جی یہودی جاند ہے پڑھیا مشکل کشائی ہو جاندی ہے وہ یہودی آدھا میرے پیچھے ایک بندہ آتا پیا تے اگے پانی آ گیا تے یہودی آدھا میں وہ ناد علی پڑھیا تے پانی مینوں راہ دتا میں پار لنگ گیا یہودی آدھا پار لنگ کے میں پیچھے ویکھنا شروع کیتا بھی اے بندہ آتا پیا ہے تے اے کیویں لنگے گا یہودی آدھا بڑا ہی پریشان ہو گیا میں مینوں پانی راہ دتا ہے وہ بندہ پانی دے اتنے ٹردا ہوں بول تو سہی نا بول تو سہی آ جائے چلی وسد ہے بول تو سہی تھوڑا کوئی نوکری پسند آ رہی تھوڑا جہی اور پڑھنا ایکو جملہ میں صاحب دا اللہ حکم آدھا پانی تے پریشان ہو گیا آپ ہی میرے کو تو اس میں اعظم سی میں پڑھیا پانی راہ دیتا اے تو کوئی میرے تو بھی منزل ودائی آتا ہے جڑا پانی دے اتنے ٹرد آیا پار لنگیا یہودی آدھا میں اگے ودیا میں فرمایا جناب میرے کو تو اس میں اعظم سی تو پڑھیا ہے تو مینوں پانی نے راہ دیتا ہے تو میں پار لنگ آیا تسی پانی دے اتنے ٹردے آدھے ہو تو تسی کون ہو فرمایا جڑا اس میں اعظم پڑھتا سی وہ علی میں ہاں پتا لگا پہ واقعی میں مغلے چاک چی پڑھتا پیچھے تو سنیا اج زاکرہ نو چنگا پیتا پوتا جے نیٹ دا دور ہے خبریں سانو بھی پیچھے مل جاندیاں این جی تھی خیر سی اج وہ لنگر لنگر نہیں کھادا سی اچھا چلو ٹھیک واہ واہ رگڑے جی وہ پے ہادی فرمایا میں سڈے نا جاگی میں سڈے نا عیسیٰ نو عیسیٰ جتھے بھی ہے ہن ہی میں علی دے سامنے آ سی ہادی فرمیندن میری زبان تے تبار نہیں تے عیسیٰ نو اپنی زبان چ پوچھ لیں جڑے ویلے او پرندہ بنا کے مٹی دا ہاتھ تے رکھ کے پھوک ماردا ہا پہلے نا علی دا لیندا ہا تا پرندہ اڑدا علی والا بن جائے تو بڑی کہانی ہے کیسا مقام ہے بابے دا مشورے تے کائنات بن گئی دو گلاں
ਦੀ ਜਿਹੜੀ ਜੰਨਤ ਵਿੱਚ ਮਾਂ ਦੀ ਵੀ ਸਰਦਾਰ ਹੈ। ਨਹੀਂ ਮੈਨੂੰ ਲੁਤਫ ਨਹੀਂ ਆਇਆ। ਨਹੀਂ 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 ਕਿਤਨੀ ਕਿ ਤਾਂ ਹਾਰ ਹੈ ਇਸ ਬੀਬੀ ਦੀ। ਆਹੋ ਦੁਨੀਆਦਾਰਾਂ ਕੋਲ ਲੋਕੋ ਨੇ ਬੀਬੀ ਆਸ਼ਾ ਸਦੀਕਾ ਤੋਂ ਪੁੱਛੀਏ। ਤੁਸੀਂ ਚੁੱਪ ਕਰ ਜਾਓ, ਮੇਰੀ ਤਾਂ ਮਾਂ, ਮੈਂ ਤਾਂ ਪੁੱਛਣਾ। ਹਾਂ ਹਾਂ ਬਿਲਕੁਲ, ਚੁੱਪ ਕਰ ਜਾਂਦੇ ਉਹਨਾਂ ਤੇ ਦੂਸਰੇ ਭਾਈ ਕਹਿੰਦੇ ਨੇ ਦੇਖੋ ਜੀ ਜ਼ਿਕਰ ਨਹੀਂ ਕਰਦੇ। ਆ ਬੀਬੀ ਦਾ ਕਰਨੇ ਪਏ ਲੈ, ਚੁੱਪ ਹੀ ਰਹਿਣਾ ਖਾਂ। ਕਦੀ ਹੋ ਸਕਦਾ ਤੂੰ ਨਾ ਬੋਲੇ, ਮੈਂ ਬਾਤ ਹੀ ਇਤਨੀ ਬੜੀ ਕਰਨ ਲੱਗਾ। ਬੀਬੀ ਕਹਿੰਦੇ, ਇੱਕ ਔਰਤ ਨੇ ਪੁੱਛ ਲਿਆ ਬੀਬੀ ਕਹਿੰਦੇ ਬੀਬੀ ਤੁਸੀਂ ਇੱਥੇ ਰਹਿੰਦੇ ਹੋ? ਫਰਮਾਇਆ ਜੀ ਆ, ਤੇ ਫਰਮਾਇਆ ਜਿਹੜੀ ਮੁਹੰਮਦ ਦੀ ਧੀ ਹੈ ਇੱਥੇ ਜੋ ਰਹਿੰਦੇ ਹੋ ਘਰ ਦੇ ਵਿੱਚ। ਇਹ ਜੁਮਲਾ ਸਰਦਾਰ ਤੁਹਾਡੀ ਨਜ਼ਰ ਪਤਾ, ਇੱਥੇ ਜੋ ਰਹਿੰਦੇ ਹੋ ਜਿਹੜੀ ਮੁਹੰਮਦ ਦੀ ਧੀ ਹੈ। ਹਾਂ ਕਿੰਨੀ ਕੁ ਪਾਕ ਹੈ, ਇਹ ਬੰਦਾ ਪੁੱਛ ਨਹੀਂ ਲੈਂਦਾ ਯਾਰ ਹੈ ਕਹੋ ਕਿੰਨਾ ਕੁ ਨਮਾਜ਼ੀ ਹੈ, ਪਰਹੇਜ਼ਗਾਰ ਕੀ ਹੈ। ਉਹਨੇ ਕਿਹਾ ਬੀਬੀ ਕਿ ਉਸ ਬੀਬੀ ਫਰਮਾਇਆ ਮੈਨੂੰ ਨਹੀਂ ਪਤਾ। ਬੀਬੀ ਆਸ਼ਾ ਫਰਮਾਇਆ ਮੈਨੂੰ ਨਹੀਂ ਪਤਾ। ਉਸ ਬੀਬੀ ਆਖਿਆ ਜੀ ਠੀਕ ਹੈ ਬੀਬੀ, ਤੁਹਾਡੇ ਨਾਲ ਬਹਿਸ ਤਾਂ ਕਰਨੀ ਕੋਈ ਨਹੀਂ, ਹਰ ਮੇਰੇ ਰਸੂਲ ਹੋ ਤੇ ਚਲੋ ਆਖਿਰ ਇੱਥੇ ਰਹਿੰਦੇ ਹਾਂ, ਘਰ 'ਚ ਪਤਾ ਹੀ ਹੁੰਦਾ ਨਾ ਕੋਈ ਥੋੜ੍ਹਾ ਬਹੁਤਾ, ਤੇ ਚਲੋ ਜਿੰਨਾ ਕੁ ਪਤਾ ਹੈ ਓਨਾ ਹੀ ਦੱਸ ਦਿਓ। ਮੈਂ ਕਦੋਂ ਕਹਿਣ ਡਈ ਕਿ ਮੈਨੂੰ ਬਹੁਤਾ, ਤੁਸੀਂ ਦੱਸੋ ਜਿੰਨਾ ਕੁ ਤੁਹਾਡੇ ਇਲਮ 'ਚ ਹੈ ਓਨਾ ਤਾਂ ਦੱਸੋ ਨਾ। ਬੀਬੀ ਆਸ਼ਾ ਫਰਮਾਇਆ ਜ਼ਿਆਦਾ ਤਾਂ ਮੇਰੇ ਇਲਮ 'ਚ ਨਹੀਂ, ਇੰਨਾ ਕੁ ਮੈਨੂੰ ਪਤਾ ਜ਼ੋਰ ਦੇ ਵੇਲੇ ਇਹਦੇ ਪੁੱਤਰ ਹਸਨ ਦੀ ਆਮਦ ਹੋਈ ਏ ਇਹਦੀ ਝੋਲੀ 'ਚ, ਅਤੇ ਅਸਰ ਦੀ ਨਮਾਜ਼ ਪੜ੍ਹਦਿਆਂ ਜ਼ਹਰਾ ਨੂੰ ਇਹਨਾਂ ਅੱਖਾਂ ਨਾਲ ਮੁਸੱਲੇ 'ਤੇ ਮੈਂ ਵੇਖ ਜਵਾਨ ਨਾ ਬੋਲਣ ਦੋ ਗੱਲਾਂ ਸੀ ਯਾਰ, ਇਹ ਬੰਦੇ ਸਿਆਣੇ ਬੈਠੇ ਹੋ ਯਾਰ ਸਾਰੇ, ਜਵਾਨੀਆਂ ਮਾਣੇ ਤੂੰ ਜੀ ਜ਼ਿੰਦਗੀ ਉਹਨੇ ਤੁਹਾਡੀ ਲਓ ਜੀ, ਮਿਹਨਤ ਹਿੱਸਾ ਮਿਲ ਗਿਆ ਭਲਾ ਹੋਵੇ, ਭਾਵੇਂ ਆਪਣਾ ਕਰਕੇ ਦੇ ਦਿੱਤਾ ਜੀ, ਤੁਹਾਡੀ ਮਿਹਰਬਾਨੀ। ਹਾਏ ਹਾਏ ਹਾਏ, ਮਾਂ ਕਿਤਨੀ ਬੜੀ ਬਾਦਸ਼ਾਹ ਹੈ। ਇਹਦਾ ਬਿਰਾ ਕਿਤਨਾ ਬੜਾ ਬਾਦਸ਼ਾਹ ਹੈ। ਬਸ ਆਖਰੀ ਗੱਲ ਇੱਕੋ ਸਤਰ ਮਸਾਹਿਬ ਦੀ, ਇਹਦਾ ਬਿਰਾ ਇਤਨਾ ਕੁ ਬੜਾ ਬਾਦਸ਼ਾਹ ਹੈ ਸ਼ਾਹ ਜੀ, ਸੱਤ ਰੰਗ ਦੇ ਖਾਣੇ ਇਮਾਮ ਹਸਨ ਦੇ ਦਸਤਰਖਾਨ ਤੋਂ। ਆਲਮੇ ਦੀਨ ਬੈਠੇ ਨੇ ਪੁੱਛ ਲੈਣ, ਮੇਰੇ ਨਾਲ ਢੇਰ ਇਲਮ ਰੱਖਣ ਵਾਲੇ ਤਸਦੀਕ ਕਰਦੇ ਪੈਣਾ ਤੇ ਸੱਚ ਆਖਦਾ ਪਿਆ। ਸੱਤ ਰੰਗ ਦੇ ਖਾਣੇ ਨੇ ਤੇ ਦਸਤਰਖਾਨ ਬਣਦੀ ਨਹੀਂ। ਮੈਂ ਸਿਰਫ ਤੇਰੇ ਕੋਲੋਂ ਬੋਲਣ ਮੰਗਦਾ ਪਿਆ, ਦਸਤਰਖਾਨ ਬਣਦੀ ਨਹੀਂ। ਦੁਪਹਿਰੇ ਆਓ, ਸਵੇਰੇ ਆਓ, ਸ਼ਾਮੀ ਆਓ, ਜਿੰਨਾ ਮਰਜ਼ੀ ਖਾਓ, ਉੱਥੇ ਜਾਓ, ਫਿਰ ਆਓ, ਫਿਰ ਖਾਓ। ਇਸ ਦਸਤਰਖਾਨ ਤੋਂ ਜਿੰਨਾ ਵੀ ਖਾਓ ਇਹਨੂੰ ਸਾਫ ਕਰਕੇ, ਤਬੀਅਤ ਖਰਾਬ ਹੈ ਹੀ ਨਹੀਂ। ਜਿਹੜਾ ਬੰਦਾ ਅਜੇ ਤੱਕ ਨਹੀਂ ਬੋਲਿਆ, ਛੋਲਿਆਂ ਦੀ ਦਾਲ ਦੀ ਦੇਗ ਪਕਾ ਲਈ ਇਮਾਮ ਹੁਸੈਨ ਦਾ ਉੱਤੇ ਖਤਮ ਦੇ ਦਈ ਜੀ, ਇਮਾਮ ਹੁਸੈਨ 'ਤੇ ਨਜ਼ਰ ਕਰ ਦਈ, ਲੈ ਸਾਰਾ ਦਿਨ ਖਾਂਦਾ ਰਹੀ, ਜੇ ਤਬੀਅਤ ਖਰਾਬ ਹੋ ਜਾਏ ਨਾ ਤੇ ਮੈਨੂੰ ਫੋਨ ਕਰਕੇ ਆਖੀ ਲੱਖ ਲਾਨਤ ਹੀ। ਇਹ ਸਾਫ ਹੋਵੇ ਤੇਰਾ, ਇਹ ਸਾਫ ਹੋਵੇ, ਨਿਆਜ਼ ਇਮਾਮ ਹੁਸੈਨ ਦੀ ਹੋਵੇ। ਅਤੇ ਜਿਹੜੇ ਬੰਦੇ ਨੂੰ ਅਜੇ ਵੀ ਯਕੀਨ ਨਹੀਂ ਨਾ, ਇਹ ਹੋਟਲ ਤੋਂ ਦੋ ਪਲੇਟਾਂ ਲੈ ਕੇ ਛੋਲਿਆਂ ਦੀ ਦਾਲ ਦੀਆਂ ਖਾ ਲਈ ਅਤੇ ਰਾਤ ਜਿਵੇਂ ਗੁਜ਼ਰੇ ਸਵੇਰੇ ਮੈਨੂੰ ਫੋਨ ਕਰ ਦਈ। ਦਸਤਰਖਾਨ ਜਵਾਨੋ ਬਣਦੀ ਨਹੀਂ, ਦਿਨ ਦੁਪਹਿਰ ਰਾਤ ਜਿਹੜੇ ਵੇਲੇ ਕੋਈ ਆਇਆ। ਅੱਜ ਦੀ ਮਜਲਿਸ ਦਾ ਅਜ਼ੀਮ ਜੁਮਲਾ, ਇਸ ਜੁਮਲੇ 'ਤੇ ਸਾਰੇ ਬੋਲਿਆ, ਕਿਬਲਾ ਜਿਹੜਾ ਖਾਣਾ ਸਵੇਰੇ 6 ਵਜੇ ਦਸਤਰਖਾਨ 'ਤੇ ਆ ਗਿਆ ਜਵਾਨੋ, 6 ਵਜੇ ਦਸਤਰਖਾਨ 'ਤੇ ਰੱਖਿਆ ਗਿਆ, ਦਸਤਰਖਾਨ 'ਤੇ ਰੱਖਿਆ ਗਿਆ, ਰਾਤੀ 12 ਵਜੇ ਉਹਦੀ ਵਾਰੀ ਆਈ ਹੈ, ਢੱਕਣਾ 'ਚ ਆਇਆ, ਪਤਾ ਲੱਗਾ ਹੁਣ ਹੀ ਤਾਜ਼ਾ ਲਹਾ ਕੇ ਰੱਖਿਆ। ਇਹ ਹਸਨ ਦਾ ਦਸਤਰਖਾਨ ਹੈ ਜਿਹੜਾ ਮੈਂ ਦੱਸ, ਇਹ ਹਸਨ ਮੁਸਤਫਾ ਦਾ ਦਸਤਰਖਾਨ। ਹਿੱਸਾ ਮਿਲ ਗਿਆ, ਅਜ਼ੀਮ ਜੁਮਲਾ, ਤਾਜ਼ਾ ਖਾਣਾ,
ਜਿੰਨਾ ਮਰਜ਼ੀ ਖਾਓ, ਦਸਤਰਖਾਨ ਬੰਦ ਹੀ ਨਹੀਂ, ਕਲੇਜਾ ਫਟੇਗਾ ਜਿਹੜਾ ਬੰਦਾ ਮੇਰੀ ਇਸ ਗੱਲ 'ਤੇ ਨਾ ਬੋਲਿਆ। ਅਤੇ ਜਿਹੜੇ ਬੰਦੇ ਨੇ ਰਾਟੀ ਆਉਂ ਆਉਂ ਲਾਈ ਹੋਈ ਹੈ, ਉਹਨੂੰ ਕੀ ਪਤਾ ਮੈਂ ਕੀ ਪਿਆ ਪੜ੍ਹਨਾ, ਉਹਨੂੰ ਨੀਤਣ ਦਾ ਵੱਲ ਹੀ ਨਹੀਂ ਆਇਆ। ਇੰਜ ਇੰਜ ਕੀਤਿਆਂ ਨਹੀਂ ਰਹਿੰਦੀ, ਰੱਖ ਲਿਆ ਕਰੋ ਸਿੱਧੀ ਕਰਕੇ। ਹਾਂ ਹਾਂ, ਜੇ ਨੀਤੋ ਤਾਂ ਸਿੱਧੀ ਨੀਤਿਆ ਕਰੋ। ਦਸਤਰਖਾਨ ਬੰਦ ਨਹੀਂ, ਤਵੱਜੋ, ਦਿਨ ਦੁਪਹਿਰ ਰਾਤ ਜਿਹੜੇ ਵੇਲੇ ਮਰਜ਼ੀ ਖਾਵੇ, ਦਸਤਰਖਾਨ ਖੁੱਲ੍ਹਾ, ਸੱਤ ਰੰਗ ਦੇ ਖਾਣੇ, ਦਿਨ ਖਾ ਰਾਤ ਖਾ, ਤਾਜ਼ਾ ਖਾਣਾ, ਕਿਬਲਾ ਜਿਸਲੇ ਮਰਜ਼ੀ ਖਾ। ਲੇਕਿਨ ਹੁਸੈਨ ਬਾਦਸ਼ਾਹ ਕਿਤਨਾ ਕੁ ਬੜਾ ਬਾਦਸ਼ਾਹ ਹੈ, ਪਿਓ ਦੇ ਮਸ਼ਵਰੇ 'ਤੇ ਕਾਇਨਾਤ ਬਣ ਗਈ, ਮਾਂ ਜੰਨਤ 'ਚ, ਮਾਂ ਦੀ ਵੀ ਸਰਦਾਰ ਹੈ। ਬਿਰਾ ਦਾ ਦਸਤਰਖਾਨ ਐਸਾ ਬੰਦ ਹੀ ਨਹੀਂ, ਚੱਲਦਾ ਪਿਆ। ਪਤਾ ਨਹੀਂ ਹੁਸੈਨ ਬਾਦਸ਼ਾਹ ਕਿਤਨਾ ਕੁ ਬੜਾ ਬਾਦਸ਼ਾਹ ਹੈ। ਹੈਂ, ਮੈਂ ਫਕੀਰ ਤੋਂ ਲੱਗ ਕੇ ਬਾਦਸ਼ਾਹ ਕੋਲੋਂ, ਜਿਸ ਕੋਲੋਂ ਵੀ ਸੁਣਿਆ, ਉਸ ਹੱਥ ਜੋੜ ਕੇ ਇਹੋ ਹੀ ਆਖਿਆ, ਆ ਲੰਗਰ ਹੁਸੈਨ ਦਾ ਖਾ ਲੈ। ਹਾਏ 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 ਜਵਾਨੀ, ਜਿਸ ਕੋਲ ਵੀ ਗਏ, ਅੱਲਾ ਤੇਰਾ ਪੁਰਸ, ਜਿਸ ਕੋਲ ਵੀ ਗਿਆ ਉਸ ਆਖਿਆ, ਆ ਜਾ ਲੰਗਰ ਹੁਸੈਨ ਦਾ ਖਾ ਲੈ। ਕਿਹੜਾ ਕੁ ਵੱਡਾ ਬਾਦਸ਼ਾਹ ਹੁਸੈਨ ਹੈ! ਜਿਹੜਾ ਬੰਦਾ ਆ ਜਾ ਵੀ ਨਹੀਂ ਸਮਝ ਸਕਿਆ, ਆਖਰੀ ਗੱਲ ਪਿਆ ਕਰਨਾ ਤੇ ਇੱਕ ਵਹਿਣ ਇੱਜ਼ਤ ਮਾਂ ਬਾਪ ਨੂੰ ਵਕਤ ਦੇਵਾਂ। ਅੱਲਾਹੁ ਅਕਬਰ, ਸ਼ਰੀਫਾਂ, ਖੁਦਾ ਜਾਣਦਾ ਹੈ ਹੁਸੈਨ ਇਤਨਾ ਕੁ ਬੜਾ ਬਾਦਸ਼ਾਹ ਹੈ, ਹੁਸੈਨ ਇਤਨਾ ਕੁ ਬੜਾ ਬਾਦਸ਼ਾਹ ਹੈ, ਹੁਸੈਨ ਬਾਦਸ਼ਾਹ ਇਤਨਾ ਕੁ ਬੜਾ ਬਾਦਸ਼ਾਹ ਹੈ, ਜਿਸ ਕੋਲੋਂ ਕਾਇਨਾਤ ਮੰਗ ਕੇ ਖਾਂਦੀ ਪਈ। ਫਕੀਰ ਤੂੰ ਬਾਦਸ਼ਾਹ, ਹੱਥ ਜੋੜੀ ਖਲੋਤਾ, ਮੇਰਾ ਜੁਮਲਾ ਜ਼ਾਇਆ ਨਾ ਕਰੀ। ਫਕੀਰ ਵੀ ਉਹਦੇ ਕੋਲੋਂ ਮੰਗਦੇ ਨੇ, ਬਾਦਸ਼ਾਹ ਵੀ ਉਹਦੇ ਕੋਲੋਂ ਮੰਗਦੇ ਨੇ। ਕੋਈ ਬੰਦਾ ਬਾਂਹ ਤਾਂ ਖੜੀ ਕਰੇ ਜਿਹੜਾ ਆਦਾ ਮੈਂ ਖੁਦਾ ਕੋਲੋਂ ਨਹੀਂ ਮੰਗਦਾ? ਹਰ ਕੋਈ ਮੰਗਦਾ, ਫਕੀਰ ਵੀ ਮੰਗਦਾ। ਕਿਤਨਾ ਕੁ ਬੜਾ ਉਹਦਾ ਖਜ਼ਾਨਾ ਹੈ! ਪੂਰੀ ਕਾਇਨਾਤ, ਇਨਸਾਨ, ਜਿਨ, ਪਰਿੰਦ, ਚਰਿੰਦ, ਹਰ ਕੋਈ ਮੰਗਦਾ। ਉਹ ਲੁਟਾਉਂਦਾ ਪਿਆ, ਖਜ਼ਾਨੇ ਦਾ ਪਤਾ ਹੀ ਨਹੀਂ ਲੱਗਦਾ ਪਿਆ, ਖਤਮ ਹੋਣਾ ਕੁਝ ਹੈ, ਜਿਤਨਾ ਲੁਟਾਇਆ ਜਾਂਦਾ ਉਸ ਤੋਂ ਜ਼ਿਆਦਾ। ਕਿਹੜਾ ਕੁ ਵੱਡਾ ਬਾਦਸ਼ਾਹ ਹੈ! ਕਾਇਨਾਤ ਪਈ ਖਾਂਦੀ, ਕਾਇਨਾਤ ਇਹ ਵੱਖਰੀ ਗੱਲ ਹੈ। ਕੋਈ ਦਰੂਦ ਪੜ੍ਹ ਕੇ ਖਾਂਦੀ, ਕੋਈ ਭੌਂਕ ਕੇ ਖਾਂਦੀ ਪਈ ਹੈ। ਕਾਇਨਾਤ ਖਾ ਰਹੀ ਹੈ, ਜਿਹੜੇ ਰੰਗ ਵਿੱਚ ਖਾ ਰਹੀ ਹੈ। ਕਿਹੜਾ ਵੱਡਾ ਖਜ਼ਾਨਾ ਹੈ! ਸੈਯਦਾ ਦਾ ਜੁਮਲਾ ਤੁਹਾਡੀ ਨਜ਼ਰ ਕਰਨ ਲੱਗਾ, ਇਤਨਾ ਬੜਾ ਬਾਦਸ਼ਾਹ ਜਿਸ ਕੋਲੋਂ ਕਾਇਨਾਤ ਮੰਗ ਕੇ ਖਾਂਦੀ। ਹੁਸੈਨ ਪਤਾ ਨਹੀਂ ਕਿਤਨਾ ਕੁ ਬੜਾ ਬਾਦਸ਼ਾਹ ਹੈ, ਜਿਸ ਕੋਲੋਂ ਕਾਇਨਾਤ ਮੰਗਦੀ ਪਈ। ਹੁਸੈਨ ਉਸ ਬਾਦਸ਼ਾਹ ਨੂੰ ਆਖਿਆ, ਤੁਸੀਂ ਕੁਛ ਮੰਗੋ, ਹੁਸੈਨ ਤੁਹਾਨੂੰ ਦੇਵੇ। ਹਾਏ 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 ਹਾਏ! ਕੁਛ ਬੰਦੇ ਰਹਿ ਗਏ ਨਹੀਂ ਬੋਲੇ, ਮਤ ਦਿਲ 'ਚ ਖਿਆਲ ਹੋਵੇ, ਖੁਦਾ ਤੋਂ ਵਧਾ ਬੈਠਾ ਹੈ ਇਮਾਮ ਹੁਸੈਨ ਨੂੰ ਤੋਬਾ। ਇਹ ਨਹੀਂ, ਜ਼ਿਹਨ ਦੀਆਂ ਖਿੜਕੀਆਂ ਖੋਲ ਤੇ ਕੁਰਾਨ ਪੜ੍ਹ ਕੇ ਵੇਖ, ਖੁਦਾ ਦੀ ਖੁਦਾਈ ਖਰੀਦਣ ਵਾਲਾ ਕੌਣ ਆਈ? ਇੱਕ ਬਾਦਸ਼ਾਹ ਕੱਢ ਕੇ ਵਿਖਾ ਜੇ ਸਿਰ ਦੇ ਕੇ ਕਾਇਨਾਤ ਰਜਾਈ ਹੋਵੇ। ਭਾਈ, ਇਹਦੀ ਸਫੇ ਮਾਤਮ ਤੇ ਆਵੇ, ਫਕੀਰ ਬਣ ਕੇ ਆਇਆ ਕਰ। ਕਦੀ ਨਵਾਬ ਨਾ ਇੱਥੇ ਬਣੀ, ਇਸ ਬਾਦਸ਼ਾਹ ਦੀ ਸਫੇ ਮਾਤਮ ਤੇ ਆਵੀ, ਫਕੀਰ ਬਣੀ। ਇੱਥੇ ਫਕੀਰ ਬਣ ਜਾ, ਬਾਹਰ ਜੋ ਮਰਜ਼ੀ ਕਰਦਾ ਫਿਰ। ਇਹ ਆਂਸੂ ਜਿਹੜਾ ਬੜਾ ਕੀਮਤੀ ਹੈ, ਅਗਰ ਇੱਥੋਂ ਨਿਕਲ ਗਿਆ ਫਿਰ ਤੈਨੂੰ ਪਤਾ ਨਹੀਂ, ਫਿਰ ਸੈਣ ਜ਼ਹਰਾ ਇਸ ਆਂਸੂ ਦੀ ਖਰੀਦਾਰ ਹੈ। ਫਿਰ ਬੀਬੀ ਇੱਕ ਰੁਮਾਲ 'ਚ ਪਾ ਕੇ ਪੁੱਤਰ ਦੇ ਜ਼ਖਮਾਂ 'ਤੇ ਮੱਲੇਗੀ। ਵਾਹ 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 ਵਾਹ! ਭਲਾ ਹੋਵੇ, ਭਲਾ ਹੋਵੇ ਤੇਰਾ ਕਰਬਲਾ। ਤੂੰ ਸ਼ਾਮ ਦੇ ਰਾਹ ਦੇ ਵਿੱਚ 2 ਮਿੰਟਾਂ ਦੀ ਤਮੀਦ ਦੇ ਬਾਅਦ 2-3 ਵਹਿਣ ਪੁੱਤਰ ਬੈਠ ਜਾਓ, ਤੁਹਾਡੀ ਜ਼ਿੰਦਗੀ ਉਹ ਇੱਕ ਸ਼ਹਿਰ ਏ ਜਿਸ ਦਾ ਨਾਮ ਏ ਹੁਰਾਨ। ਜ਼ਹਿਰ ਪਹਿਲੇ ਜਿਹੜੇ ਨੇ ਉਹਨਾਂ ਡਿੱਠਾ ਉਸ, ਹੁਣ ਤਾਂ ਮੋਟਰਵੇ ਬਾਹਰੋਂ ਨਿਕਲ ਜਾਂਦੇ। ਇਹ ਸ਼ਹਿਰ ਬਹੁਤ ਪੁਰਾਣਾ ਸ਼ਹਿਰ ਹੈ, ਕਿਬਲਾ ਇਤਨਾ ਕੁ ਪੁਰਾਣਾ ਹੈ, ਜਨਾਬ ਨੂਹ ਦਾ ਜਿਹੜੇ ਵੇਲੇ ਤੂਫਾਨ ਰੁਕਿਆ ਨਾ, ਨਬੀ ਇਸ ਸ਼ਹਿਰ 'ਚ ਆ ਕੇ ਰਹਿਣਾ ਸ਼ੁਰੂ ਕੀਤਾ। ਮਿਹਨਤੀ ਜੇ ਲੋਕ ਬੈਠੇ ਹੋ, ਮਿਹਨਤ ਪਰਸ ਜੇ,
میں اپنی محنت دی سطر تن سنا چاہنا. جڑے ویلے جناب ابراہیم اگ گلزار ہوئی, اس کے بعد شاہ جی نبی بھی اس شہر چ آ کے رہنا شروع کیتا. اتنا ک بزرگو پرانا شہر ہے, اے جی میں پاکستان وچ بھی ملتان, ٹیکسلا, ہڑپا, منجل دھوڑو, یہ بھی شہر بہت پرانا, دمشق شہر بہت پرانا شام دا. اے اتھوں دا اس شہر دے وچ داخل ہوو نا, شروع دے وچ آغاز دے وچ ایک روزہ آندا ہے یحییٰ حرانی دا. یحییٰ یہودی آئی لیکن عبادت گزار بڑا, ادھے منٹ دی عورت میں ادھر آئے, عبادت گزار اتنا کہا جڑے پادری سومے چ عبادت کر دین اس دا انہاں چ شمار ہوندا, خاص پادری ہوندے جڑے سومے. جڑا اس دا گھر آئی او شہر دے درمیان ایک اچھی جا ٹیلا اس دے اتے گھر آئی, اس نے اپنا ایک وکھرا کمرہ بنایا عبادت واسطے. یا یادا میں اس کمرے چ بیٹھا اپنے نبی دی کتاب دا مطالعہ پیا کرنا, بڑے پرانے جے آزادار ہو, میری زندگی اتھے تواڈے وچ گزر گئی. ادا یا ہوا دا ایک جھونکا آیا, اس جھونکے نے نا پانچ سات ورکے الٹ دیتے. یا یادا جڑا ورکا میرے سامنے آیا اس دے اتے لکھے ہویا جڑا آخری نبی ہو سی, اس نبی دے بارہ وسیع ہو سی, او نبی تے او دے بارہ وسیع, انہاں نو خدا اتنی ک طاقت دے سی, انہاں دا دھاڑ جتھے بھی ہووے. واہ تہاڈی سمجھ تو صدقے جاواں, لے اینی تقدیر, انہاں دا دھاڑ جتھے بھی ہووے پرواہ نہیں, اگر انہاں دا سر دھڑ دے بغیر قرآن پڑھنا چاہے تے وہ پڑھ سکتا ہے. کیڈی سونی ہائے کر دیتی, واہ. اگر وہ کسی نال بولنا چاہیں وہ بول سکتے ہیں, پرواہ نہیں انہاں. قبلہ یحییٰ پڑھ کے پریشان ہو گیا, اپنے آپ نو آکھدا نہیں بھائی نہیں انج نہیں ہو سکتا, یہ کٹیا ہوا سر کیویں بول سکتا ہے, نہیں میں نہیں منیندا. پھر اپنے آپ نو آپ ہی آکھدا ہے تو لانتی پیا بننا ہے, کتاب تے تیرے نبی دی ہے. اوئے ہوئے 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 بھائیاں دیکھو, اسی قرآن پاک نو نہ منیے تے اسی لانتی بن گئے کہ نہیں بن گئے؟ بھائی بھائی میں انہاں دا بھی ایمان ہے اپنی کتاب تے. اپنے آپ نو بیٹھا آدھا ہے نہ مننا تے لانتی بننا, عقل چ بات آتی نہیں پئی, کٹیا سر اے تڑ تو بغیر یہ کیویں بول سکتا ہے. اجے اسے کشمکش چاں کے کراں, مننا کہ نہ مننا, یا یادا یا بازار چ ڈھول وجنے شروع ہوئے, جھولی پھیلائی جے منگن آیا بیٹھا تا ڈھول وجن میرے پاس دیکھنا سیانے بندے. یا یادا ہور پریشان ہو گیا, آپ اتنے کو خوشی تو ہے کوئی نہیں, ڈھول کتوں وجے. یا یادا جڑے ویلے ڈھولن دی آواز تیز ہو گئی, پھر میں فیصلہ کیتا جو کتاب بند کر دے, محفوظ جات رکھ دے, اے پہلے ڈھولاں دا سن پتہ کر تے او دے بعد آ کے تے پھر اس تے غور کرے سا, جو کٹیا ہویا سار دھڑ دے بغائے بول سکدا ہے یا نہیں بول سکدا. یا یادا میں کتاب بند کیتی, محفوظ جات اجے رکھدا پیا, جنہ دی دید میرے پاسے ہے ہے اجا اجا رکھی نہیں, یا میرے کان تے اچھی آواز اچ آواز آئی باغی دیاں بھینا آ گئیاں.
ਫਲਾ ਹੋਵੇ ਬਈ ਤੁਹਾਡਾ, ਜ਼ਿੰਦਗੀ ਹੋਵੇ ਬਈ ਤੁਹਾਡੀ। ਵਾਹ ਬਈ ਵਾਹ, ਲੱਗੀਆਂ ਗੱਲਾਂ ਤੇ ਨਾ ਰਿਹਾ ਕਰੋ, ਕੋਈ ਸਤਰਾਂ ਸੁਣਿਆ ਕਰੋ। ਬਾਗੀ ਦੀਆਂ ਭੈਣਾਂ ਯਾ ਯਾਦ ਆ, ਮੈਂ ਜਲਦੀ ਨਾਲ ਕਿਤਾਬ ਰੱਖੀ ਤੇ ਰੱਖ ਕੇ ਕਿਤਾਬ, ਯਾ ਯਾਦ ਆ ਮੈਂ ਦਰਵਾਜ਼ਾ ਖੋਲਿਆ, ਯਾ ਯਾਦ ਆ ਜਿਹੜੇ ਵੇਲੇ ਮੈਂ ਦਰਵਾਜ਼ਾ ਖੋਲਿਆ ਤੇ ਸਾਹਮਣੇ ਤੱਲੇ ਬਾਜ਼ਾਰ ਆਈ, ਆਦਾ ਪਹਿਲੀ ਨਿਗਾਹ ਹੀ ਮੇਰੀ ਬਾਜ਼ਾਰ 'ਚ ਪਈ। ਸਾਰੇ ਮੋਮਨ ਬਈ ਮਾਫ਼ ਕਰ ਦੇਣਾ, ਬਦਲੇ 'ਚ ਲਫ਼ਜ਼ ਮਿਲਿਆ ਹੀ ਨਹੀਂ। ਯਾ ਯਾਦ ਆ ਫਿਰ ਆਦਾ ਸਾਰੇ ਮੋਮਨ ਮਾਫ਼ੀ ਦੇਣਾ, ਨਹੀਂ ਲੱਭਾ ਹੀ ਨਹੀਂ ਬਦਲੇ 'ਚ ਲਫ਼ਜ਼, ਨਿਤਾਂ ਨਾ ਆਖਾਂ। ਯਾ ਯਾਦ ਆ ਦਰਵਾਜ਼ਾ ਖੋਲਿਆ, ਪਹਿਲੀ ਨਿਗਾਹ ਬਾਜ਼ਾਰ 'ਚ ਪਈ, ਯਾ ਯਾਦ ਆ ਮੈਂ ਇੱਕ ਰੱਸੀ 'ਚ ਕਈ ਗੱਲ ਡਿੱਠੇ। ਚਲੋ ਜਿਹੜਾ ਕਿਸੇ ਸੋਚ ਬੈਠਾ ਹੈ ਉਹਦਾ ਆਪਣਾ ਨਸੀਬ ਹੈ, ਕਿਹੜਾ ਹੁਣ ਨਾ ਬਚ ਗਿਆ ਜਿਹੜਾ ਅਲਵੀ ਨੇ ਪੈਦਾ ਕਰਨਾ। ਦਾਨ ਤੇ ਮੁਹੰਮਦ ਦੀ ਧੀ ਬੜਾ ਹੀ ਕਰ ਛੋੜਿਆ, ਇਤਨੀ ਉਮੀਦ ਹੀ ਕੋਈ ਨਾ। ਬੜਾ ਪੁਰਾਣਾ ਜਿਹਾ ਨੌਕਰ ਆ ਤੁਹਾਡਾ, ਮੈਂ ਬਿਸਮਿਲ੍ਲਾ। ਇੱਕ ਰੱਸੀ 'ਚ ਕਈ ਗੱਲ, ਆਦਾ ਇੱਕ ਬਾਂਧੀ ਆਈ ਤੇ ਸਾਰੀਆਂ ਨੂੰ ਬਾਹਣਾ ਪਾਉਂਦਾ, ਇੱਕ ਰਕੂ ਵਿੱਚ ਹੁੰਦੀ ਆਈ ਤੇ ਸਾਰੀਆਂ ਨੂੰ ਰਕੂ ਵਿੱਚ ਹੋਵਣਾ ਪਾਉਂਦਾ। ਯਾ ਯਾਦ ਆ ਮੈਂ ਸੀੜੀਆਂ ਤੋਂ ਲਾਹਣਾ ਸ਼ੁਰੂ ਕੀਤਾ ਬਾਜ਼ਾਰ ਦਰ, ਲਾਂਦਾ ਵੀ ਪਿਆ ਤੇ ਆਪਣੇ ਆਪ ਨੂੰ ਆਦਾ ਪਿਆ ਨਹੀਂ ਇਹ ਜਿਹਾ ਕੰਮ ਯਹੂਦੀ ਨਹੀਂ ਕਰ ਸਕਦੇ, ਨਹੀਂ ਇਹ ਯਹੂਦੀਆਂ ਦਾ ਕੰਮ ਨਹੀਂ। ਯਾ ਯਾਦ ਆ ਮੈਂ ਬਾਜ਼ਾਰ 'ਚ ਲਹਿ ਪਿਆ, ਆਦਾ ਜਾਂ ਪੁੱਛਣ ਅੱਜ ਕਿਸੇ ਨੂੰ ਪੁੱਛਾਂ ਇਹ ਕੌਣ ਹਨ ਲੋਕ, ਇਹ ਪਰਦੇਦਾਰ ਜਿਹਨਾਂ ਦੇ ਸਾਹਮਣੇ ਲੋਕ ਨੱਚਦੇ ਪਏ, ਮੁਬਾਰਕਾਂ ਪਏ ਦਿੰਦੇ ਨੇ, ਢੋਲ ਪਏ ਵਜਾਉਂਦੇ ਨੇ, ਇਹ ਕੌਣ ਹੈ? ਯਾ ਯਾਦ ਆ ਜਾਂ ਮੈਂ ਪੁੱਛਣ ਕਰਿੰਦਾ ਪਿਆ, ਪੁੱਛਿਆ ਨਾ ਜਾਂ ਮੇਰੀ ਸਾਹਮਣੇ ਦੀਦ ਪੈ ਗਈ। ਆਦਾ ਇੱਕ ਤੌਕ ਤੇ ਦੋ ਗੱਲ, ਯਾ ਯਾਦ ਆ ਇੱਕ ਵੱਡਾ ਕਾਰੀ ਇੱਕ ਨਿੱਕਾ ਕਾਰੀ, ਯਾ ਯਾਦ ਆ ਪਿਓ ਤੇ ਪੁੱਤਰਾਂ ਦਾ ਪਿਆਰ ਕੋਈ ਇੰਜ ਆਈ ਕਿਸੇ ਮਜਬੂਰੀ ਤੋਂ ਵੱਡੇ ਕਾਰੀ ਥੋੜੀ ਜਿਹੀ ਕਮਰ ਸਿੱਧੀ ਕੀਤੀ। ਯਾ ਯਾਦ ਆ ਮੈਂ ਵੇਦਾ ਆਇਆ ਨਿੱਕਾ ਕਾਰੀ ਨਾਲ ਆਪ ਉੱਠਦਾ ਤੇ ਹੌਲੇ ਹੌਲੇ ਆਦਾ ਬਾਬਾ ਗਰਦਨ ਝੁਕਾ, ਮੇਰੀਆਂ ਤਲੀਆਂ ਜ਼ਮੀਨ ਤੋਂ ਫਟੀ ਗਈਆਂ ਮੇਰਾ ਨਵਾਬ ਬਾਬਾ। ਬਿਸਮਿਲ੍ਲਾ ਕਰਾ, ਸ਼ਰਮ ਨਾ ਕਰੀ, ਸ਼ਰਮ ਨਾ ਕਰੀ, ਨੀਤੀ ਬੈਠਾ ਤਾਂ ਕਦਾ ਨਹੀਂ ਮੰਗਣਾ ਪਾਉਂਦਾ ਹੀ। ਆਦਾ ਕੋਈ ਪਿਓ ਤੇ ਪੁੱਤਰਾਂ ਦਾ ਪਿਆਰ ਮੈਂ ਇੰਜ ਡਿੱਠ, ਯਾ ਯਾਦ ਆ ਜਿਹੜਾ ਵੱਡੇ ਛੋਟੇ ਕਾਰੀਆਂ ਕਿਹਾ ਬਾਬਾ ਗਰਦਨ ਝੁਕਾ, ਯਾ ਯਾਦ ਆ ਮੇਰੇ ਸਾਹਮਣੇ ਆਣ ਤਾਂ ਮੈਂ ਵੇਦਾ ਪਿਆ ਵੱਡੇ ਕਾਰੀ ਨੇ ਗਰਦਨ ਝੁਕਾਉਣੀ ਸ਼ੁਰੂ ਕੀਤੀ। ਆਦਾ ਮਰ ਗਿਆ ਵਾ ਵੱਡੇ ਕਾਰੀ ਗਰਦਨ ਝੁਕਾਈਏ ਤੇ ਮੇਰੀ ਕਾਰੀ ਦੀ ਕੰਢ ਤੇ ਨਿਗਾਹ ਪੈ ਗਈ, ਯਾ ਯਾਦ ਆ ਮੈਂ ਡਿੱਠਾ ਏ ਬਿਲਕੁਲ ਕਾਰੀ ਦੀ ਕੰਢ ਦੇ ਪਿੱਛੇ ਇੱਕ ਬੀਬੀ ਏ ਜਿਹਦੇ ਗਲੇ 'ਚ ਬੜੀ ਤੰਗ ਰੱਸੀ ਏ। ਯਾ ਜ਼ਹਰਾ ਯਾ ਜ਼ਹਰਾ, ਸਿਰ ਝੁਕਾ ਲੈ ਜਿਹਨੂੰ ਮੰਗਣ ਦਾ ਵੱਲ ਨਹੀਂ ਆਉਂਦਾ, ਸਿਰ ਝੁਕਾ ਲੈ ਜਿਹੜਾ ਨਵਾਬ ਬਣ ਕੇ ਬੈਠਾ ਮਤਲਬ ਕਿਸੇ ਪਾਸੇ ਨਾ ਰੱਤ ਬੈਠਾ ਰੋਂਦਾ ਹੋਵੇ। ਮੈਂ ਬਿਸਮਿਲ੍ਲਾ ਕਰਾਂ, ਆਦਾ ਇੱਕ ਬੱਚੀ ਜਿਹਦੇ ਗਲੇ 'ਚ ਏਡੀ ਤੰਗ ਰੱਸੀ, ਆਦਾ ਬੁਲੈਂਦੀ ਤੇ ਆਵਾਜ਼ ਮੇਰੇ ਤੱਕ ਨੌਂ ਪਈਆਂ ਦੀ। ਯਾ ਯਾਦ ਆ ਮੇਰੇ ਦਿਲ 'ਚ ਖਿਆਲ ਆਇਆ ਮੈਂ ਇਸ ਬੱਚੀ ਦੇ ਕੋਲ ਜਾਵਾਂ, ਇਹ ਅਗਰ ਪਾਣੀ ਮੰਗਦੀ ਪਈ ਹੈ ਤੇ ਮੇਰਾ ਘਰ ਨੇੜੇ, ਮੈਨੂੰ ਆਣ ਕੇ ਛੇਤੀ ਛੇਤੀ ਪਾਣੀ ਪਿਲਾਵਾ, ਅਗਰ ਖਾਣਾ ਮੰਗਦੀ ਪਈ ਹੈ ਤੇ ਮੈਂ ਇਸ ਬੱਚੀ ਨੂੰ ਖਾਣਾ ਖਵਾਵਾਂ, ਕੰਡ ਕਰ ਜਿਹੜਾ ਦਾ ਰੋਵਣ ਨਹੀਂ ਆਉਂਦਾ, ਮੋਜ ਤੁਹਾਡੇ ਖਿਰੁਲੀ ਹੋਈ ਸਹਿਣ ਦਾ, ਮੈਂ ਨੌ ਦਫ਼ਾ ਦਾ ਜ਼ਵਾਰਾਂ ਭੈਣ ਫਿਰਾਂ ਦਾ, ਮੈਂ ਦੁਨੀਆਂ ਦੇ ਮਾਲ ਅਕਬਰ ਦੇ ਬਾਬੇ ਦੀ ਕਬਰ ਤੇ ਮੰਗੇ ਹੀ ਨਹੀਂ, ਨੀਤੀ ਬੈਠਾ ਏ ਤਾਂ ਕਦਾ ਨੋਜ਼ੀ। ਯਾ ਯਾਦ ਆ ਮੈਂ ਨੇੜੇ ਗਿਆ ਪਤਾ ਕਰਾਂ ਜੇ ਪਾਣੀ ਮੰਗਦੀ ਏ ਮੈਂ ਪਾਣੀ ਪਿਲਾਵਾਂ, ਮੇਰਾ ਘਰ ਨਾਲ ਖਾਣਾ ਦੇਵਾਂ। ਯਾ ਯਾਦ ਆ ਨਾ ਪਾਣੀ ਮੰਗਦੀ ਆਈ
ਨਾ ਖਾਣਾ ਮੰਗਦੀ ਆਈ ਆਇਆ ਦਾ ਨੇੜੇ ਪਹੁੰਚਿਆ ਤੇ ਉਸਲੇ ਪਤਾ ਲੱਗਾ ਏ ਕਾਰੀ ਦਾ ਸੱਕਾ ਬਿਰਾਏ ਆਇਆ ਦਾ ਪਾਣੀ ਕੋਈ ਨਾ ਮੰਗਦੀ ਬਿਰਾ ਨੂੰ ਆਦੀ ਪਈਏ ਦੱਸ ਵੇ ਵੀਰ ਜਿੱਥੇ ਕੋਈ ਮੈਨੂੰ ਮਾਰਦਾ ਏ ਅੱਖਾਂ ਬੰਦ ਕਿਉਂ ਕਰ ਲੈਂਦਾ ਏ ਸਜਾ ਦਾਦਾ ਭੈਣ ਮਜਬੂਰੀ ਆਈ ਮੈਂ ਤਾਂ ਕੱਲ ਬਾਬੇ ਨੂੰ ਆਖੇ ਸਜਾ ਸਾਹਮਣੇ ਮਾਰਦੇ ਰਹੀ ਆ ਜਵਾਨੀਆਂ ਮਾਣੇ ਪੱਥਰ ਦਾ ਦਿਲ ਰੱਖਣਾ ਮੈਂ ਬਿਸਮਿਲਲਾ ਬਿਸਮਿਲਲਾ ਕਰਾਂ ਜੀ ਮੇਰਾ ਸਰਦਾਰ ਭਲਾ ਹੋਵੇ ਤੁਹਾਡਾ ਕਿਸੇ ਗਮ ਵਿੱਚ ਮਹਿਲਾ ਅਦਾ ਨਾ ਪਾਣੀ ਮੰਗਦੀ ਆਈ ਨਾ ਖਾਣਾ ਮੰਗਦੀ ਅਦਾ ਨੇੜੇ ਗਿਆ ਤੇ ਬਿਰਾਂ ਨੂੰ ਆਦੀ ਪਈ ਦੱਸ ਵੇ ਵੀਰ ਜਿੱਥੇ ਕੋਈ ਮੈਨੂੰ ਮਾਰਦਾ ਏ ਵੇਖ ਕੇ ਅੱਖੀਆਂ ਬੰਦ ਕਿਉਂ ਕਰੇ ਨਾ ਸਜਾ ਦਾਦਾ ਭੈਣ ਮਜਬੂਰੀ ਆਈ ਮੈਂ ਕੱਲ ਬਾਬੇ ਨੂੰ ਆਖੇ ਸਜਾ ਸਾਹਮਣੇ ਮਾਰਦੇ ਰਹੇ ਨਾ ਮੈਨੂੰ ਸਜਾ ਛੁੜਾਇਆ ਕੋਈ ਨਹੀਂ ਤੂੰ ਤੇ ਆਦਾ ਪਿਆ ਵੱਲ ਆਖ ਮੈਂ ਇੱਕ ਗੱਲ ਤੇਰੇ ਤੇ ਸਵਾਲ ਕਰਨਾ ਛੋੜ ਦੇ ਯਾਰ ਛੋੜ ਦੇ ਬਾਅਦ ਚ ਕਰ ਲਈ ਉੱਥੇ ਵਾਰੀਆਂ ਕੱਢਣ ਆਇਆ ਉੱਥੋਂ ਚੱਲਦਾ ਤਾਂ ਉੱਥੋਂ ਨਹੀਂ ਚੱਲਦਾ ਪਿਓ ਮਹਿਲਾ ਸੁਣਨ ਆਇਆ ਛੋੜ ਤੂੰ ਬਸ ਦੀਦ ਮੇਰੇ ਪਾਸ ਇਹ ਜਿਹੜਾ ਰੱਤ ਲਾਉਂਦਾ ਉਹਨੂੰ ਪਤਾ ਹੁੰਦਾ ਬਾਬਾ ਜੀ ਗੱਲ ਫਿਰ ਮੈਂ ਤੁਹਾਡੇ ਕੋਲੋਂ ਪੁੱਛਣਾ ਆਖਿਆ ਜੀ ਵੱਲ ਆਖ ਤੁਸੀਂ ਬਾਜ਼ਾਰ ਵੰਜੋ ਮੈਨੂੰ ਗੱਲ ਦਾ ਜਵਾਬ ਦਿਵਿਆ ਬਾਜ਼ਾਰ ਵੰਜੋ ਕੋਈ ਛੋਟਾ ਬੱਚਾ ਦੋਤਰੀ ਪੋਤਰੀ ਧੀ ਤੁਹਾਡੇ ਨਾਲ ਹੋਵੇ ਅੱਲਾ ਨਾ ਕਰੇ ਉਸ ਬੱਚੇ ਨੂੰ ਬਾਜ਼ਾਰ 'ਚ ਕੋਈ ਤਕਲੀਫ ਆ ਜਾਏ ਮੈਨੂੰ ਦੱਸੋ ਤਸੱਲੀ ਤੁਸੀਂ ਦੇਸੋ ਜਾਂ ਬੱਚਾ ਤੁਹਾਨੂੰ ਤਸੱਲੀ ਦੇਸ ਮੈਂ ਬਿਸਮਿਲਲਾ ਕਰਾਂ ਕਾਬੂ ਕਰੀ ਆਪਣੇ ਆਪ ਨੂੰ ਜਿਹੜਾ ਆਦਾ ਮੈਨੂੰ ਰੋਵੇ ਨਹੀਂ ਆਉਂਦਾ ਮੈਂ ਬਿਸਮਿਲਲਾ ਕਰਾਂ ਜੀ ਇਸ਼ਾਰਾ ਕਰਕੇ ਆਦੇ ਭੈਣ ਮੈਂ ਤਸੱਲੀ ਦੇਸ ਕੇ ਤਸੱਲੀ ਦੇਸੇਨ ਪੁੱਤਰ ਰੋ ਨਹੀਂ ਆ ਮੈਂ ਤੈਨੂੰ ਬਾਜ਼ਾਰੋਂ ਕੋਈ ਸ਼ੈ ਲੈ ਦੇਣਾ ਅੱਛਾ ਪੁੱਤਰ ਮੈਂ ਤੈਨੂੰ ਚੁੱਕ ਲੈਣਾ ਤੇਰੀ ਮਾਂ ਕੋਲ ਲੈ ਜਾਣਾ ਇਹੋ ਤਸੱਲੀ ਹੈ ਮੈਨੂੰ ਕੁਰਾਨ ਦੇ ਤੀਆਂ ਪਾਰਾਂ ਦੀ ਕਸਮ ਅਲਮੇ ਅੱਬਾਸ ਤੇ ਹੱਥ ਰੱਖ ਕੇ ਰਵਾਇਤ ਪੜ੍ਹਨ ਲੱਗਾ ਬਾਲ ਜਣੇ ਤੇ ਵੱਡਾ ਤਸੱਲੀ ਦੇਂਦਾ ਹੈ ਬਜ਼ਾਰੇ ਹਮੀਦੀਆ ਚ ਤ੍ਰੈ ਮਰਤਬਾ ਜਨਾਬੇ ਸਕੀਨਾ ਸਜਾ ਦਾ ਮੋਢਾ ਹਿਲਾ ਕੇ ਆਖਿਆ ਟੁਰ ਮੈਂ ਜੂ ਤੇਰੇ ਨਾਲ ਓ ਸਜਾ ਦੇ ਨਾ ਘਬਰਾਓ ਭੈਣ ਜਿੱਤੇ ਟੁਰਨਾ ਹੀ ਨਾਲ ਮੋਇਜ਼ਾ ਨਹੀਂ ਤੇ ਹੋਰ ਕੇ ਗੁਨਾਹਾਂ ਦੀ ਮਾਫੀ ਮੰਗ ਜਿਨ ਮੰਗਣ ਦਾ ਮੰਗਣੀਆਂ ਦਾ ਪਿਆ ਮੈਂ ਬਿਸਮਿਲਲਾ ਕਰਾਂ ਜਵਾਨੀਆਂ ਮਾਣੇ ਹੋ ਕਿਸੇ ਗਮ ਵਿੱਚ ਨਾ ਰੋਏ ਭਲਾ ਉਹਨੇ ਜੀ ਬਾਬਾ ਜੀ ਬਾਬਾ ਜੀ ਆਨਾ ਆਨਾ ਜ਼ਿੰਦਗੀ ਦਾ ਪਤਾ ਨਹੀਂ ਆਨਾ ਤ੍ਰੈ ਮਰਤਬਾ ਛੋਟੀ ਭੈਣ ਜਵਾਨ ਉਹ ਨਿੱਕੀ ਭੈਣ ਫਿਰਾਂ ਦਾ ਮੋਢਾ ਹਿਲਾ ਕੇ ਆਖਿਆ ਟੁਰ ਮੈਂ ਜੂ ਨਾਲ ਤੀਸਰੀ ਮਰਤਬਾ ਇਮਾਮ ਰੁਕ ਗਏ ਇਮਾਮ ਫਰਮਾਇਆ ਭੈਣ ਇੱਕ ਗੱਲ ਦੱਸਾਂ ਤੁਸੀਂ ਛੋਟੇ ਵੀ ਹੋ ਪਰਦੇਸੀ ਵੀ ਹੋ ਸੱਯਦ ਵੀ ਹੋ ਪਰਦੇਦਾਰ ਵੀ ਹੋ ਯਤੀਮ ਵੀ ਹੋ ਵਤਨ ਇਤਨਾ ਦੂਰ ਹੈ ਇਹ ਪਿਓ ਦੇ ਕਾਤਲ ਹਨ ਜਿਹੜੇ ਨੱਚਦੇ ਪਏ ਇਹ ਕੋਈ ਤੇਰੇ ਫਿਰਾਂ ਦਾ ਕਾਤਲ ਹੈ ਜਿਹੜਾ ਸ਼ਰਾਬਾਂ ਪਿਆ ਪੀਂਦਾ ਹੈ ਕੋਈ ਉਹ ਕਮੀਨਾ ਹੈ ਜਿਹਨੇ ਤੈਨੂੰ ਤਮਾਚੇ ਮਾਰੇ ਏਡੇ ਔਖੀ ਜਾਂ ਤੇ ਤਸੱਲੀਆਂ ਮੈਨੂੰ ਕਿਉਂ ਦੇਂਦੀ ਪਈ ਹੱਕ ਮੇਰਾ ਬਣਦਾ ਏ ਮੈਂ ਤੈਨੂੰ ਤਸੱਲੀ ਦੇਵਾਂ ਬੀਬੀ ਆਦੀ ਵੇਖ ਵੇ ਵੀਰ ਮਜਬੂਰੀ ਹੋ ਸਕਦਾ ਏ 70 ਦੇ ਬਾਅਦ ਮੈਂ ਪੜ੍ਹਾਈ ਨਾ ਇਬਾਦਤ ਪੂਰੀ ਹੋ ਜਾਏ ਬੀਬੀ ਆਦੀ ਵੇਖ ਵੇ ਵੀਰ ਬਾਰ ਬਾਰ ਤਸੱਲੀ ਤੈਨੂੰ ਇਸ ਵਾਸਤੇ ਦੇਂਦੀ ਪਈਆਂ ਸਜਾਦ ਅਗਰ ਇੱਥੇ ਮੈਂ ਮਰ ਗਈ ਸਜਾਦ ਔਖਾ ਸੌਖਾ ਭਾਵੇਂ ਕੈਦੀ ਏ ਮੈਨੂੰ ਚਾਹ ਲੈਸੇ ਸਜਾਦ ਮੇਰੀ ਕਬਰ ਬਣਾ ਲੈਸੇ ਸਜਾਦ ਜਨਾਜ਼ਾ ਪੜ੍ਹ ਕੇ ਭੈਣ ਦਫਨਾ ਲੈਸੇ ਸਜਾਦ ਤਸੱਲੀਆਂ ਪਈ ਦੇਣੀਆਂ ਮੈਨੂੰ ਦੱਸ ਜੇ ਪਿਓ ਦੇ ਕਾਤਲਾਂ ਚ ਤੂੰ ਮਰ ਗਿਆ ਸਜਾਦ ਮੈਂ ਕੈਦਣਾ ਸਜਾਦ ਮੈਂ ਤੈਨੂੰ ਕਿਵੇਂ ਚੈਸਾਂ ਵੇ ਸਜਾਦ ਮੈਂ ਤੇਰੀ ਕਿਵੇਂ ਕਬਰ ਬਣੇ ਸਾਂ ਵੇ ਸਜਾਦ ਅਗੂ ਲੋਕ ਨੱਚਦੇ ਪਏ ਨਾ ਵੇ ਮੈਂ ਤੈਨੂੰ ਤਸੱਲੀਆਂ ਨਾ ਦੇਵਾਂ ਅੱਲਾ ਅੱਲਾ ਨਤੁੱਲਾ ਬਸ ਬਾਬ ਇਬਾਦਤ
اللہ اکبر جی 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 اچھا جی سارے آن دے دے لیتے ایک ستر آکھ دے جی ہاتھ رہ جاؤ جی بسم اللہ کا جی بھلا ہونا میں آکھ دینا میں آکھ دینا جوانی ہمارا میں آکھ دینا جی اللہ جاندا ہے ستر اوکھی ہے ستر اوکھی ہے میں تو چھوڑ دیتا لیکن سیدے تے مومنن آدھے پین پھر پڑ یا یادا میں بچی دے بالکل کول کھلوتا یا یادا اچانک میری دید پئیے مینو قطرے خون دے زمین تے ڈگ دے نظر میں چھوڑ دیتی ہے مجلس ہوں جنج روایت ہوں میں پڑھا مینو دسو یارا جیسا لا کے آ لیا دسو آج جی میں روایت ہے میں تے چھڑ دیتا ہے جی دساں دساں حسین دی دھی دے دور کیویں لتھے نا دساں کتاب دا نام ای دمت الساقبا گھر جا کے پڑھ لئی نہ ہووے میرے تے لعنت کر دئی صاحب دما لکھ دین پیو دی لاش تو بی بی ہٹی آندی آئی صاحب دما لکھ دین یا شمر دی دید پئیے بی بی دے کنا چ دور چمکین شمر دے دل چ خیال ادا اتنے قیمتی دور متا کوئی ہور لٹے شمر دا میں اجے بھی وقت ہے اجے بھی ویلا ہے نہ سنو روایت سیال کوٹا لیو اجے بھی وقت ہے نہ سنو بانی مجلس ہے میں نے اٹھ کے دس مجمع چ پڑھا تیرے مجمع دا علوی ذمہ دار نہیں کسے مومن نو آ قرآن دی قسم کھا لئی سی اس مومن نو آ عباس دی قسم کھا نہ کھا سی علم عباس ہاتھ جناب کے روایت پڑھن لگا شمرادا دور بڑے قیمتی آئے شمرادا میں حسین دی دھی دے پاسے ٹر پیا شمرادا میں ڈٹھا پیچھےوں پانچ سات سپائی پیا دین بے غیرتا دا میرے دل چ خیال آیا متم میں تو پہلے اے نہ لوٹ لائن لئی نہ دا میں ایڈی جلدی کی دیئے میں دوہے انگلاں بی بی دے درہ چ پائیاں نہ آدھا کربلا دی زمین ہل دی رہیے آدھا ایک لاش دریا تو اٹھ دی رہیے اولے اولے آواز پہ آندھا چاچا آدھا دھی رول گئی آئی کمینا آدھا مچک دایا آیا آدھا حسین دی دھی اٹھ دی آئیے آدھا میڈ زور نل چکین شبیر دی دھی مو دے بھال زمین تے ترائے واریا کیا چاچا رو لگیا آئیو میڈا پردہ آدھی چاچا دھی موک گئی آئی